हाँ जी, मैं हाँ तुहाडा दोस्त होस्ट दलेल भमरा हर सोमवार तरी तरह अज भी तुहाडी सेवा विच सुनहरी यादों का प्रोग्राम लैके कांसी टीवी ते हाजिर होया हाँ। पहला तो मेरे वालों सारे कांसी टीवी देखने वालों नूं वाहिगुरू जी का खालसा, वाहिगुरू जी की फतेह। सत श्री अकाल, सलाम आदाब, जय गुरु देव, रारा स्वामी, नमस्कार, जाम्बो एंड अ वेरी वेरी गुड आफ्टरनून टू यू। मैंने उम्मीद है कि तुम सारे आपो अपने घरें इस प्रोग्राम का आनंद माण रहे हो, मौज होवोगे, राजी खुशी होवोगे। तो पहला तो सारों जो कि 22 अक्टूबर वाले दिन, शुक्रवार वाले दिन, चौथे पातशाह धन धन श्री गुरु रामदास साहिब जी के अवतार पुरब दियाँ तुहानू सारयां नू लख लख वधाइयां। तो मैंने उम्मीद है कि तुसी सारयां ने यह पुरब बड़े प्यार और सत्कार नाल मनाया होगा। तो चलो चलते हैं हुण अपने जो सुनहरी यादों वाल। तो मम्मी हुण अगे गुजारिश है कि वह टैलीफोन दियां लाइनां खोल देण ताकि तुसी साडे नाल जुड़ सको और आपो अपनियां सुनहरी यादां सारयां नू सुणाओ। तो जदों गल आउंदी है सुनहरी यादां दी तां फिर बंदा कुछ अपनी लाइफ दे विच पिछे चला जांदा है, उस बारे सोचण लग पैंदा है जो होया हुंदा है, जो अच्छे जो काम होए होंदे हन वह भी बुरे भी, क्योंकि अच्छे बुरे जां ये सारियां एक लाइफ दे नाल ही हन। ते मैनू ते कल मैं सोचता सीगा कि मैनू अज तो 50-55 साल पिछे चले जाओ। तो मैं एक्चुअली जदों इंडिया विच गया सीगा ते मैं तकरीबन 6वीं विच पढ़न लगा सीगा उत्थे, क्योंकि अफ्रीका विचों 6वीं चों पढ़दा हट के आया सीगा। ते उत्थे मैनू बड़ा अजीब जिहा लगदा हुंदा सीगा। हैलो जी, गुड आफ्टरनून, वेलकम है तुहाडा कांसी टीवी ते, तुसी कौन बोल रहे हो और कित्थों बोल रहे हो? हेलो सर, गुड आफ्टरनून। गुड आफ्टरनून जी। हेलो। हाँ जी बोलो जी, डॉक्टर साहब तुहानू सारे सुन रहे हैं। अच्छा, सब तो पहले तुसी मुबारकबाद मैं दे रहे हो। नहीं, मैं तुहानू कहा वेलकम है तुहाडा, सारे तुहानू सुन रहे हैं वीर जी। अच्छा, तुहाडी आवाज़ थोड़ा कट आ रही है। मैं मुक्तसर गल करांगा। एक कल क्रिकेट का मैच होया इंडिया पाकिस्तान का, तो पाकिस्तान जीत गया है। हाँ जी। उस तो मैच होने तो पहले मैं कोई खबर सुनिया कि इंडिया के जो पॉलिटिशियन ने वो कह लगे कहते सन कि इंडिया नू पाकिस्तान के नाल नहीं खेलना चाहिए, तो स्पोर्ट्स पॉलिटिक्स नू नहीं लियाना चाहिए। मतलब खेड खेड होंगी है, कोई एक जीतता है एक हारदा है। तो इंडिया पाकिस्तान तो काफ़ी देर तो मतलब क्रिकेट भी इसके अलावा हाकी तो कबड्डी तो दूसरे गेम खेडते रहे हैं। हाँ, बल्कि मैं समझना कि खेडा के जरिए दोनों मुल्क के आवाम दोस्ती तो भाईचारा च इजाफा होंगे, दो होनी चाहिए दोनों के आपस में, दोनों मुल्क के मुकाबले खेडा च। तो क्रिकेट इज वन ऑफ दैम। तो वो काफ़ी सुने पाकिस्तान जश्न मनाया गया है, तो लेकिन है कि खेड खेड होंगी है, पॉलिटिक्स में नहीं लियाना चाहिए। जो पॉलिटिशियन जो एक्सप्लॉयट कर रहे हैं, आई थिंक दे आर रोंग। खेड नू खेड समझ के खेलना चाहिए। हाँ जी डॉक्टर साहब, पहला तो तुहाडी जो पाकिस्तान की टीम जीती है उससे कंग्रेचुलेशन सारयां नू, क्योंकि इहदे विच चाहे इंडिया की जीती चाहे पाकिस्तान की जीती, आपां तां एशियन आ सारे, सारा सांझा ही है काम। और पॉलिटिशन जिहड़ा इह अपने लैके आ जांदे आ कि खेलना नहीं चाहिए, यो करना चाहिए, ये करना चाहिए, ये तो सगो लागले गुआढ़ी मुल्कों के नाल बिगाड़ करने वाला काम करते हैं। तो चलो ये उन्हां दी सोच आ, बट एज फार एज द स्पोर्ट्स इज कंसर्नड दे शुड नॉट ब्रिंगिंग अप दिस सब्जेक्ट ऑफ दे शुड बी प्लेइंग एंड दे शुड डू दिस एट दी अदर, कि इन्हों एक पासे रख के स्पोर्ट्स नो टेक इट एज स्पोर्ट्स। मतलब पॉलिटिक्स सेपरेट फ्रॉम स्पोर्ट्स, स्पोर्ट्स विच पॉलिटिक्स नहीं लियानी चाहिए। लियानी चाहिए बिल्कुल जी। तो और डॉक्टर साहब थैंक यू वेरी मच फॉर द इनफॉर्मेशन एंड कंग्रेचुलेशंस अगेन फॉर पाकिस्तान की टीम जीती है। तो होर सुनाओ, कुछ होर कहना चाहोगे डॉक्टर साहब? हाँ जी, होर कुछ कहना चाहोगे? बस यही है, कल बड़े शौक ना मैं सारे मैं जे क्रिकेट नु पसंद करते ने या क्रिकेट लवर्स ने गेम दे शौकीन ने सारे ने देखा मैच, तो बड़ा एक्साइटिंग मैच ही। मैं भी तो और मैच भी होंगे रहते ने, अज स्कॉटलैंड ते अफगानिस्तान का मेरा ख्याल हो रहा है, तो इस तरह मैच होंगे रहते ने मुख्तलिफ मुल्क मुल्कां दे दे क्रिकेट। इन्होंने तो यह कॉमेंट्स करने दे बजाय दे शुड एंजॉय द गेम।
ਨੂੰ ਅਪਰੀਸ਼ੀਏਟ ਕਰਨਾ ਚਾਹੀਦਾ ਐਜ਼ ਅ ਗੇਮ ਐਜ਼ ਅ ਸਪੋਰਟ ਦੈਟਸ ਰਾਈਟ ਹਾਂਜੀ ਹਾਂਜੀ ਓਕੇ ਡਾਕਟਰ ਸਾਹਿਬ ਥੈਂਕ ਯੂ ਵੈਰੀ ਮੱਚ ਬੜਾ ਅੱਛਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ ਇਹ ਸਨ ਸਾਡੇ ਪਹਿਲੇ ਕਾਲਰ ਡਾਕਟਰ ਇਜਾਜ਼ ਜੀ ਜੋ ਕਿ ਹਰ ਪ੍ਰੋਗਰਾਮ ਦੇ ਵਿੱਚ ਹਿੱਸਾ ਪਾਉਂਦੇ ਹਨ ਔਰ ਇਹਨਾਂ ਨੇ ਦੱਸਿਆ ਕਿ ਜੋ ਕੁਛ ਇੰਡੀਆ ਦੇ ਲੋਕ ਪੋਲੀਟੀਸ਼ੀਅਨਸ ਕਹਿ ਰਹੇ ਸਨ ਕਿ ਗੇਮ ਨਹੀਂ ਖੇਡਣੀ ਚਾਹੀਦੀ ਇਹਨਾਂ ਨੂੰ ਚਾਹੀਦਾ ਕਿ ਜੇ ਪੋਲੀਟਿਕਸ ਇੱਕ ਪਾਸੇ ਰੱਖਣ ਜੋ ਇਹ ਗੇਮਸ ਖੇਲ ਹੁੰਦੀਆਂ ਜੋ ਹੋ ਰਿਹਾ ਜੋ ਜਿਹੜੇ ਖਿਡਾਰੀ ਆ ਜੋ ਸਪੋਰਟਸਮੈਨ ਆ ਉਹਨਾਂ ਨੂੰ ਆਪਣਾ ਕੰਮ ਕਰਨ ਦੇਣ ਅਤੇ ਇਹ ਜਦੋਂ ਇੱਦਾਂ ਕਹਿਣਾ ਕਿ ਨਹੀਂ ਹੋਣੀ ਚਾਹੀਦੀ ਇਹ ਕਰਨੀ ਚਾਹੀਦੀ ਉਹ ਤਾਂ ਇੱਕ ਦੂਜੇ ਦੇ ਦੂਸਰੇ ਲਾਗੀ ਗੁਆਂਢੀ ਮੁਲਕਾਂ ਦੇ ਨਾਲ ਸਗੋਂ ਵਿਗਾੜਨ ਵਾਲੀ ਗੱਲ ਹੁੰਦੀ ਆ ਸਪੋਰਟਸ ਬ੍ਰਿੰਗਸ ਕੰਟਰੀਜ਼ ਟੂਗੈਦਰ ਇੰਨਾ ਤਾਲਕਾਤ ਵੱਧਦੇ ਆ ਜਿੱਦਾਂ ਵੀ ਹੁੰਦੀ ਆ ਤਾਂ ਚਲੋ ਇਹ ਆਪੋ ਆਪਣੀ ਸੋਚ ਹੁੰਦੀ ਆ ਕਿਉਂਕਿ ਪੋਲੀਟਿਸ਼ਨਸ ਨੇ ਵੀ ਦੇ ਵਾਂਟ ਸਮਥਿੰਗ ਟੂ ਡੂ ਉਹਨਾਂ ਨੂੰ ਕੁਛ ਨਾ ਕੁਛ ਕਹਿਣ ਨੂੰ ਚਾਹੀਦਾ ਹੁੰਦਾ ਇਸ ਵਾਸਤੇ ਉਹ ਇਹੋ ਜਿਹੀਆਂ ਕਮੈਂਟਸ ਲੈ ਕੇ ਆਉਂਦੇ ਆ ਤਾਂ ਹਾਂਜੀ ਮੈਂ ਉਹ ਦੱਸ ਰਿਹਾ ਸੀਗਾ ਕਿ ਮੈਂ ਜਦੋਂ ਛੋਟਾ ਹੁੰਦਾ ਜਦੋਂ ਇੰਡੀਆ ਗਿਆ ਤਾਂ ਉੱਥੇ ਮੈਨੂੰ ਬੜਾ ਅੱਛਾ ਲੱਗਦਾ ਹੁੰਦਾ ਸੀਗਾ ਕਿ ਬੱਚੇ ਛੋਟੇ ਛੋਟੇ ਫੱਟੀਆਂ ਪੋਚ ਕੇ ਧੋ ਕੇ ਪਹਿਲਾਂ ਉਹਨੇ ਜਦੋਂ ਪਹਿਲਾਂ ਲਿਖਿਆ ਹੁੰਦਾ ਸੀ ਉਹਨੂੰ ਕਲੀਨ ਕਰਕੇ ਫਿਰ ਉਹ ਗਾਚਣੀ ਦੇ ਨਾਲ ਪੋਚ ਕੇ ਉਹਨੂੰ ਸੁਕਾਉਂਦੇ ਹੁੰਦੇ ਸੀਗੇ ਅਤੇ ਉਸ ਤੋਂ ਇੱਕ ਗੱਲ ਯਾਦ ਆਉਂਦੀ ਹੈ ਕਿ ਬੱਚਿਆਂ ਨੂੰ ਮਾਵਾਂ ਨੇ ਜੋ ਕਿ ਕਈ ਵਾਰੀ ਜਦੋਂ ਥੋੜ੍ਹੇ ਵੱਡੇ ਹੋ ਜਾਂਦੇ ਆ ਫਿਰ ਬਾਹਰਲੇ ਸਕੂਲਾਂ ਜਾਂਦੇ ਆ ਬੜੇ ਪਿਆਰ ਦੇ ਨਾਲ ਫੱਟੀ ਉਹਨਾਂ ਦੀ ਪਾ ਕੇ ਔਰ ਝੋਲੇ ਦੇ ਵਿੱਚ ਕਿਤਾਬਾਂ ਰੱਖਣੀਆਂ ਹੋਰ ਵੀ ਹੈਲੋ ਜੀ ਵੈਲਕਮ ਹੈ ਤੁਹਾਡਾ ਕਾਂਸੀ ਟੀਵੀ ਤੇ ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ ਹੋ ਥੈਂਕ ਯੂ ਭਾਜੀ ਮੈਂ ਅਸ਼ਫਾਕ ਬੋਲਦਾ ਹੜਾ ਸੀਗਰ ਤੋਂ ਵੈਲਕਮ ਤੁਹਾਡਾ ਜੀ ਤੁਸੀਂ ਥੈਂਕ ਯੂ ਜੀ ਥੈਂਕ ਯੂ ਤੁਹਾਡਾ ਵੈਲਕਮ ਕਰਦੇ ਹਾਂ ਅਸੀਂ ਹਾਂਜੀ ਸੁਣਾਓ ਵੀਰ ਜੀ ਕੀ ਸੁਣਾਉਣਾ ਚਾਹੋਗੇ ਅੱਜ ਸੁਣਾ ਇਹ ਆ ਭਾਜੀ ਵੀ ਕਈ ਸਿਆਣੇ ਤੇ ਹੁਸ਼ਿਆਰ ਬੰਦਿਆਂ ਦੇ ਹੱਥ ਦੇ ਵਿੱਚ ਜੁਗਡਗੀ ਫੜੀ ਆ ਜੀ ਹਾਂਜੀ ਉਹ ਡੁਗਡੁਗੀ ਵਜਾਉਂਦੇ ਆ ਤੇ ਜਨਤਾ ਨੂੰ ਆਪਣੇ ਮਗਰ ਲਾਉਂਦੇ ਆ ਤੇ ਯੂਜ਼ ਕਰਦੇ ਆ ਜੀ ਬਿਲਕੁਲ ਤੇ ਦੁਨੀਆ ਭਾਜੀ ਇੰਨੀ ਇਹਨਾਂ ਮਾੜੀਆਂ ਚੀਜ਼ਾਂ 'ਚ ਅੱਗੇ ਵੱਧ ਚੁੱਕੀ ਆ ਜੀ ਹਾਂਜੀ ਕਿ ਪਿੱਛੇ ਜਿਹੜਾ ਮੁੰਡਾ ਨਾ ਜੀ ਹੁਣ ਇਹ ਲੱਗਦਾ ਨਹੀਂ ਗਾ ਵੀ ਇਹ ਛੇਤੀ ਕਿਤੇ ਦੁਨੀਆ ਸਮਝੂਗੀ ਭਾਜੀ ਜਿੱਦਾਂ ਹੁਣ ਪਿਛਲੇ ਦਿਨਾਂ 'ਚ ਭਾਜੀ ਉਹ ਗੱਡੀ ਚੜਾ ਕੇ 8 ਕਿਸਾਨ ਵਿਚਾਰੇ ਫਾਰਮਰ ਮਾਰ ਕੇ ਸ਼ਹੀਦ ਕਰ ਦਿੱਤੇ ਕੋਈ ਖੌਫੇ ਖੁਦਾ ਹੈ ਨੀ ਦੁਨੀਆ ਇਹ ਦਿਨਾਂ 'ਚ ਇਹਨਾਂ ਦੇ ਮੁੱਕ ਗਿਆ ਜੀ ਔਰ ਦੇਖ ਕੇ ਬਾਹਲੀ ਪਰੇਸ਼ਾਨੀ ਹੁੰਦੀ ਆ ਜੀ ਆ ਟੈਲੀਵਿਜ਼ਨ ਦੇ ਉੱਤੇ ਆਪਾਂ ਤਾਂ ਇੱਥੇ ਬੈਠੇ ਦੇਖਦੇ ਹਾਂ ਹੁਣ ਪਤਾ ਤਾਂ ਉਹਨਾਂ ਨੂੰ ਵਿਚਾਰੇ ਜਿਹੜੇ ਉੱਥੇ ਮੰਗ ਰਿਹਾ ਜੀ ਸੋ ਬਾਰਾ ਜੀ ਭਾਜੀ ਕਿਸਾਨਾਂ ਵਾਸਤੇ ਦਿਲ ਦੇ ਵਿੱਚ ਅੱਜ ਦਰਦ ਜਿਹਾ ਸੀਗਾ ਜੀ ਮਾੜਾ ਜਿਹਾ ਮੈਂ ਕਿਹਾ ਭਾਜੀ ਨੂੰ ਮਾੜਾ ਜਿਹਾ ਸ਼ੇਅਰ ਕਰ ਲਈਏ ਹਾਂਜੀ ਨਹੀਂ ਭਾਜੀ ਬੜਾ ਅੱਛਾ ਕੀਤਾ ਕਿਉਂਕਿ ਇਹ ਤੁਹਾਨੂੰ ਸਾਰੇ ਸੁਣ ਰਹੇ ਵੀਰ ਜੀ ਤਕਰੀਬਨ ਇਹ ਪ੍ਰੋਗਰਾਮ ਤਕਰੀਬਨ 180 ਮੁਲਕਾਂ ਤੋਂ ਜ਼ਿਆਦਾ ਮੁਲਕਾਂ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਸੁਣਿਆ ਜਾ ਰਿਹਾ ਔਰ ਤੁਹਾਡੀ ਆਵਾਜ਼ ਦੇਖੋ 180 ਮੁਲਕਾਂ ਤੋਂ ਜ਼ਿਆਦਾ ਮੁਲਕਾਂ ਵਿੱਚ ਹੁਣ ਲਾਈਵ ਜਾ ਰਹੀ ਹੈ ਐਟ ਦ ਮੋਮੈਂਟ ਹਾਂਜੀ ਹਾਂਜੀ ਇੱਦਾਂ ਹੀ ਭਾਜੀ ਇੱਦਾਂ ਹੀ ਜੀ ਥੈਂਕ ਯੂ ਜੀ ਤੁਹਾਡਾ ਦੁਆ ਕਰੋ ਅੱਲਾ ਪਾਕ ਕਿਸਾਨਾਂ ਦੀਆਂ ਮੁਸ਼ਕਲਾਂ ਹੱਲ ਕਰੇ ਤੇ ਮੋਦੀ ਨੂੰ ਸਮਝ ਆ ਜਾਵੇ ਹਾਂਜੀ ਖੜਾ ਛੱਡ ਦੇਵੇ ਪਤਾ ਨਹੀਂ ਉਹ ਕਿਉਂ ਨਹੀਂ ਸਾਹਮਣੇ ਆ ਰਿਹਾ ਪਤਾ ਨਹੀਂ ਕਿਉਂ ਨਹੀਂ ਬਦਲ ਰਿਹਾ ਪਤਾ ਨਹੀਂ ਉਹਦਾ ਦਿਮਾਗ ਕਿਉਂ ਨਹੀਂ ਕੰਮ ਕਰ ਰਿਹਾ ਭਾਜੀ ਇਹ ਪੋਲੀਟੀਸ਼ੀਅਨਸ ਦਾ ਦਿਮਾਗ ਹੈ ਨਾ ਇਹ ਆਪਾਂ ਨਹੀਂ ਸਮਝ ਸਕਦੇ ਕੋਈ ਮੈਂ ਤੁਹਾਨੂੰ ਡੁਗ ਡੁਗ ਦੀ ਗੱਲ ਕੀਤੀ ਨਾ ਜੀ ਇਸੇ ਨਾਲ ਹਾਂਜੀ ਸਰ ਵੀ ਡੁਗਡੀ ਉਹਨੇ ਫੜੀ ਆ ਉਹ ਬਜਾ ਕੇ ਤੇ ਬਾਹਲਾ ਹੀ ਭਾਜੀ ਕੰਮ ਜਿਹੜਾ ਨਾ ਜੀ ਇਹ ਤਾਂ ਹੁਣ ਪੁੱਛੇ ਉਹਨੂੰ ਵੀ ਜਿਹਦੇ ਘਰ ਦੇ ਹਾਲਾਤ ਖਰਾਬ ਹੋ ਗਏ ਆ ਲੋਕਾਂ ਦੇ ਸਰਕਾਰਾਂ ਦੇ ਕਿਸਾਨਾਂ ਦੇ ਜੀ ਬਿਲਕੁਲ ਜੀ ਬਿਲਕੁਲ ਰੋਟੀ ਕਮਾਉਣੀ ਤਾਂ ਅੱਗੇ ਬਾਹਲੀ ਔਖੀ ਸੀ ਉੱਥੇ ਤੇ ਇਹਨੇ ਹੋਰ ਰਗੜਾ ਕੱਢ ਛੱਡਿਆ ਵਿਚਾਰੇ ਗਰੀਬਾਂ ਦਾ ਭਾਜੀ ਕੰਮ ਕਰਨ ਵਾਲੇ ਦੇ ਕਿਸਾਨ ਦੇ ਤਾਂ ਇੱਕ ਅੱਧਾ ਵੀਕ ਹੀ ਥੋੜ੍ਹਾ ਜਿਹਾ ਢਿੱਲਾ ਮੱਠਾ ਹੋਵੇ ਤਾਂ ਕੰਮ ਕਿੱਥੇ ਪੈ ਜਾਂਦਾ ਇਹ ਤਾਂ ਹੁਣ ਦੇਖ ਲਓ ਸਾਲ ਤੋਂ ਉੱਤੇ ਹੋ ਚੱਲਿਆ ਨਹੀਂ ਆ ਭਾਜੀ ਇੱਦਾਂ ਹੀ 16 ਨੇ ਗੱਲ ਆ ਜੀ ਤੁਹਾਡੀ ਔਰ ਇਹ ਤੇ ਵਿਚਾਰੇ ਸੱਜਰੀ ਫਸਲ ਆਉਣ ਦਾ ਇੰਤਜ਼ਾਰ ਕਰਦੇ ਹੁੰਦੇ ਸੀ ਤੇ ਖਰਚੇ ਪਹਿਲਾਂ ਸਿਰ ਤੇ ਚੜੇ ਹੁੰਦੇ ਸੀ ਪਹਿਲਾਂ ਸਿਰ ਤੇ ਚੜੇ ਹੁੰਦੇ ਇੰਨਾ ਉੱਥੇ ਦੇਣਾ ਇੰਨਾ ਉੱਥੇ ਦੇਣਾ ਇੰਨਾ ਉੱਥੇ ਦੇਣਾ ਤੇ ਫਿਰ ਅਗਲੀ ਫਸਲ ਵਾਸਤੇ ਚੱਲ ਡੰਡੇ ਵਾਲਿਆ ਤੇ ਚੱਲ ਸਾਰੇ ਮਿਹਨਤ ਤੇ ਦਿਨ ਪਰ ਰਾਤ ਇਹ ਤਾਂ ਵਿਚਾਰੇ ਪਹਿਲਾਂ ਹੀ ਵਿਗੜੇ ਸੀਗੇ ਬਿਲਕੁਲ ਬਿਲਕੁਲ ਚਲੋ ਕੋਈ ਨਹੀਂ ਪਰਮਾਤਮਾ ਇਹਨਾਂ ਦੇ ਮਨ ਚ ਸਮੱਸਿਆ ਪਾਵੇ ਕਿ ਇਹ ਸਾਰਾ ਜਿੱਦਾਂ ਵੀ ਹੈਗਾ ਸੈਟਲ ਕਰਕੇ ਇੱਕ ਪਾਸੇ ਕਰਨ ਕੇ ਲੋਕ ਆਪੋ ਆਪਣੇ ਕੰਮਾਂ ਤੇ ਜਾਣ ਤੇ ਖੁਸ਼ਹਾਲ ਇਹ ਤਾਂ 2 ਦਿਨ ਕਿਤੇ ਬਾਹਰ ਜਾ ਕੇ ਬਹਿਣਾ ਭਾਜੀ ਔਖਾ ਉਹ ਤਾਂ ਵਿਚਾਰੇ ਨੂੰ ਦੇਖ ਲਓ ਮਹੀਨੇ ਸਾਲ ਹੋ ਗਏ ਹਾਂਜੀ ਬਿਲਕੁਲ ਜੀ ਇਹ ਆ ਬਈ
ਕਹਿੰਦੇ ਆ ਵੀ ਇੰਨੇ ਲੰਗਰ ਦੂਜੇ ਤੀਜੇ ਸਾਰੇ ਭਾਜੀ, ਹੁਣ ਲੰਗਰਾਂ ਵਾਸਤੇ ਥੋੜਾ ਉੱਥੇ ਦੁਨੀਆਂ ਵਿਚਾਰੀ ਬੈਠੀ, ਕਿਤੇ ਜਾ ਕੇ ਲੋਕੀ ਤਾਂ ਆਪਣੀ ਮਜਬੂਰੀਆਂ ਬਾਰੇ ਵਿਚਾਰੇ ਉੱਥੇ ਬੈਠੇ ਜੀ। ਹਾਂਜੀ ਹਾਂਜੀ, ਅਤੇ ਚਲੋ ਉਹ ਵੀ ਇਹ ਜੋ ਸੰਗਤਾਂ ਦਾ ਬੜਾ ਅੱਛਾ ਉਪਰਾਲਾ ਹੈ ਜੋ ਕਿ ਉਹਨਾਂ ਨੂੰ ਸਟਾਰ ਨਹੀਂ ਹੋਣ ਦਿੰਦੇ, ਉਹਨਾਂ ਦਾ ਖਿਆਲ ਰੱਖਦੇ ਆ, ਪਰ ਇਹ ਜਿੰਨੀ ਵੀ ਛੇਤੀ ਗਵਰਨਮੈਂਟ ਇਹਨੂੰ ਕਰਕੇ ਕੋਈ ਨਾ ਕੋਈ ਸਮਝੌਤਾ ਕਰਕੇ ਇੱਕ ਪਾਸੇ ਕਰੇ ਤਾਂ ਓਨਾ ਹੀ ਅੱਛਾ। ਅਗਲੇ ਪਾਸੇ ਸੋਰੀ ਟੂ ਇੰਟਰਪਟ ਯੂ ਭਾਜੀ, ਅਗਲੇ ਪਾਸੇ ਕੋਈ ਰੋਸ਼ਨੀ ਵੀ ਨਜ਼ਰ ਨਹੀਂ ਆ ਰਹੀ ਵੀ ਚਲੋ ਵੀ ਜਿੱਦਾਂ ਕੋਈ ਵੀ ਜਿੱਦਾਂ ਕੋਈ ਵੀ ਮਿਲ ਕੇ ਚਲੋ ਜੀ ਹੁਣ ਵੀ ਕੋਈ ਹੱਲ ਉਹ ਕਰ ਜਾਂਦੇ। ਹਾਂਜੀ ਹਾਂਜੀ ਹਾਂਜੀ, ਉਹ ਰੋਸ਼ਨੀ ਵੀ ਕੋਈ ਨਜ਼ਰ ਨਹੀਂ ਆ ਰਹੀ ਹੈ, ਨਹੀਂ ਆ ਰਹੀ ਹੈ ਤਾਂ ਮਿੰਟ। ਹਾਂਜੀ ਓਕੇ ਭਾਜੀ, ਚੰਗਾ ਜੀ, ਥੈਂਕ ਯੂ ਵੈਰੀ ਮਚ, ਤੁਹਾਡਾ ਬੜਾ ਅੱਛਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਇਹ ਸੀ ਮੇਰੇ ਵੀਰ ਹਰਜਸਪੀਲ ਤੋਂ, ਇਹਨਾਂ ਨੇ ਵੀ ਕਾਫੀ ਆਪਾਂ ਉੱਦਾਂ ਸਾਰੇ ਕੰਸਰਨ ਐਟ ਦ ਮੋਮੈਂਟ ਆਪਣੇ ਜੋ ਵੀਰ ਭੈਣ ਭਰਾ ਆ ਉੱਥੇ ਜੋ ਫਾਰਮਰਾਂ ਦੇ ਨਾਲ ਮੋਢਾ ਲਾ ਕੇ ਬੈਠੇ ਹਨ, ਪਰ ਕੀ ਕੀਤਾ ਜਾਵੇ, ਇਹ ਜੋ ਪੋਲੀਟੀਸ਼ੀਅਨਸ ਹਨ ਇਹ ਇਹਨਾਂ 'ਤੇ ਨਿਰਭਰ ਹੁੰਦਾ ਹੈ ਕਿ ਇਹਨਾਂ ਨੇ ਇਹ ਕਦੋਂ ਖਤਮ ਕਰਨਾ ਹੈ। ਅਤੇ ਬਾਕੀ ਆਪਾਂ ਤਾਂ ਸਿਰਫ ਇਸ ਵਾਸਤੇ ਗੱਲ ਹੀ ਕਰ ਸਕਦੇ, ਬਾਹਰਲੇ ਮੁਲਕਾਂ 'ਚ ਬੈਠੇ ਆਪਾਂ ਕੁਛ ਕਰ ਨਹੀਂ ਸਕਦੇ, ਔਰ ਸਾਨੂੰ ਉੱਦਾਂ ਵੀ ਹੋਣਾ ਚਾਹੀਦਾ ਕਿ ਆਪਾਂ ਜਿੱਥੋਂ ਤੱਕ ਹੋ ਸਕੇ ਕਿ ਨਾ ਇੰਟਰਫੇਅਰ ਕਰੀਏ। ਤਾਂ ਇਹ ਮੇਰੇ ਆਪਣੇ ਵਿਚਾਰ ਆ, ਬਾਕੀ ਤੁਹਾਡੇ ਵਿਚਾਰ ਹੋਰ ਹੋ ਸਕਦੇ ਆ ਜਿਸ ਤਰ੍ਹਾਂ ਤੁਹਾਨੂੰ ਅੱਛਾ ਲੱਗੇ। ਅਤੇ ਗੱਲ ਮੈਂ ਕਰ ਰਿਹਾ ਸੀਗਾ ਸੁਨਹਿਰੀ ਯਾਦਾਂ ਦੀ, ਪੁਰਾਣੀਆਂ ਯਾਦਾਂ ਦੀ, ਅਤੇ ਉਹ ਫੱਟੀਆਂ ਪੋਚ ਕੇ। ਹੈਲੋ ਜੀ, ਵੈਲਕਮ ਹੈ ਤੁਹਾਡਾ ਕਾਂਸੀ ਟੀਵੀ 'ਤੇ, ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ? ਹੈਲੋ ਜੀ, ਤੁਹਾਨੂੰ ਜੈ ਗੁਰਦੇਵ, ਜੈ ਸੰਤਾਂ ਦੀ, ਸਤਿ ਸ੍ਰੀ ਅਕਾਲ। ਗੁਰਦੇਵ ਜੀ ਸਤਿ ਸ੍ਰੀ ਅਕਾਲ। ਹਰੀ ਰਾਮ ਸੁੰਡ ਬੋਲਦਾ ਜੀ। ਕੌਣ ਬੋਲ ਰਿਹਾ ਜੀ? ਹਰੀ ਰਾਮ ਸੁੰਡ ਬੋਲਦਾ ਜੀ। ਹਾਂਜੀ ਵੈਲਕਮ ਹੈ ਵੀਰ ਜੀ ਤੁਹਾਡਾ, ਸੁਣਾਓ ਕੀ ਹਾਲ ਚਾਲ, ਠੀਕ ਹੋ? ਹਾਂਜੀ ਸਾਹਿਬ ਠੀਕ ਠਾਕ ਆ। ਮੈਂ ਤਾਂ ਥੋੜੀ ਜਿਹੀ ਗੱਲ ਕਰਨੀ ਆ। ਹਾਂਜੀ ਬਿਲਕੁਲ ਜੀ। ਜਿੱਦਾਂ ਦੋ ਕੋਲਾ ਆਈਆਂ ਨਾ, ਹਾਂਜੀ, ਇਹਨਾਂ ਨੂੰ ਸਿਰਫ ਧੰਨ ਗੁਰੂ ਨਾਨਕ ਦਾ ਵਾਕਿਆ ਆ ਉਹ ਇਹਨਾਂ ਦੱਸ ਦਿਆ ਕਰੋ। ਹਾਂਜੀ, ਵੀ ਸੌ ਤਿਲ ਜਿੰਨਾ ਮਰਜ਼ੀ ਤਿਲ ਲਾ ਕੇ ਸੀਰੇ ਚ ਬੋੜ ਦਿਓ, ਉਹ ਇੰਨਾ ਝੂਠ ਬੋਲ ਸਕਦੇ ਆ ਇਹ? ਹਾਂਜੀ ਹਾਂਜੀ ਵੀਰ ਜੀ, ਤੁਸੀਂ ਟੈਲੀਫੋਨ 'ਤੇ ਮੇਰੇ ਨਾਲ ਗੱਲ ਕਰੋ, ਉਹ ਟੈਲੀਵਿਜ਼ਨ ਦੀ ਗੱਲ ਨਾ ਸੁਣੋ ਪਲੀਜ਼। ਹਾਂ ਚਲੋ ਓਕੇ, ਸਾਰਿਆਂ ਅੱਗੇ ਹੱਥ ਜੋੜ ਕੇ ਗੁਜ਼ਾਰਿਸ਼ ਹੈ ਕਿ ਜਦੋਂ ਤੁਸੀਂ ਤੁਹਾਡੀ ਟੈਲੀਫੋਨ ਲਾਈਨ ਥਰੂ ਹੋ ਜਾਂਦੀ ਹੈ ਉਦੋਂ ਤੁਸੀਂ ਚਾਹੇ ਤਾਂ ਉਸ ਕਮਰੇ 'ਚੋਂ ਬਾਹਰ ਆ ਜਾਇਆ ਕਰੋ ਜਿੱਥੇ ਤੁਹਾਡਾ ਟੈਲੀਵਿਜ਼ਨ ਲੱਗਾ ਹੁੰਦਾ, ਚਾਹੇ ਫਿਰ ਟੈਲੀਵਿਜ਼ਨ ਦੀ ਆਵਾਜ਼ ਥੋੜ੍ਹੀ ਜਿਹੀ ਘੱਟ ਕਰ ਲਿਆ ਕਰੋ, ਕਿਉਂਕਿ ਟੈਲੀਵਿਜ਼ਨ ਦੇ ਉੱਤੇ ਜੋ ਸਾਡੀ ਆਵਾਜ਼ ਹੈ, ਜੋ ਮੈਂ ਗੱਲ ਕਰਦਾ ਤੁਹਾਡੇ ਨਾਲ, ਉਹ ਕੁਝ ਸੈਕਿੰਡ ਅਟਕ ਕੇ ਆਉਂਦੀ ਆ। ਹੈਲੋ ਜੀ, ਵੈਲਕਮ ਹੈ ਤੁਹਾਡਾ, ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ? ਹਾਂਜੀ ਸਤਿਕਾਰਯੋਗ ਵੀਰ ਜੀ, ਸਿਮਰਜੀਤ ਕੌਰ ਚਾਰ ਬੋਲਦੀ ਹੈ ਜੈਗਰਦੇਵ। ਹਾਂ ਭੈਣ ਜੀ, ਸੁਣਾਓ ਕੀ ਹਾਲ ਜੀ, ਕਿੱਦਾਂ ਆ ਗਏ ਛੁੱਟੀਆਂ ਕੱਟਿਆ? ਹਾਂਜੀ ਹਾਂਜੀ ਵੀਰ ਜੀ, ਛੁੱਟੀਆਂ ਕੱਟਣ ਗਏ ਹੋ ਸੀਗੇ। ਹਾਂ ਗ੍ਰੈਨ ਕਨੇਰੀਆ। ਅੱਛਾ ਅੱਛਾ, ਚਲੋ ਜੀ, ਉੱਧਰ ਗਏ ਹੋ ਸੀਗੇ? ਅੱਛਾ ਬਹੁਤ ਵਧੀਆ ਜੀ। ਉੱਥੇ ਵੀਰ ਜੀ ਬਹੁਤ ਵਧੀਆ ਟੈਂਪਰੇਚਰ ਸੀਗਾ। ਹਾਂਜੀ 36 ਡਿਗਰੀ ਤੇ 40 ਡਿਗਰੀ ਤੇ ਏਦਾਂ ਸੀ। ਕੀ ਬਾਤ ਹੈ, ਹਾਂਜੀ ਹਾਂਜੀ। 2 ਹਫ਼ਤੇ ਰਹੇ ਆ। ਹਾਂਜੀ, ਤੇ ਸਿਹਤ ਬੜੀ ਚੰਗੀ ਰਹੀ ਦੇਖੋ, ਨਾ ਕੋਈ ਠੰਡ ਨਾ ਵਾਸਤਾ ਨਾ ਕੋਈ ਛਿੱਕ। ਹਾਂਜੀ ਬਹੁਤ ਵਧੀਆ ਮੌਸਮ, ਜਾਨੀ ਤੰਦਰੁਸਤ ਵੀ ਬਹੁਤ ਲੋਕ ਉੱਥੇ ਦੇ ਰਹਿੰਦੇ ਆ। ਹਾਂ ਚਲੋ ਜੀ, ਬੜਾ ਅੱਛਾ। ਹਾਂਜੀ ਉੱਥੇ ਦੇ ਲੋਕ ਦੱਸਦੇ ਆ ਤੇ ਇੱਥੇ ਸਾਰਾ ਸਾਲ ਵਧੀਆ ਹੀ ਮੌਸਮ ਰਹਿੰਦਾ ਆ। ਹਾਂਜੀ ਹਾਂਜੀ, ਤੇ ਜਦੋਂ ਠੰਡ ਆਉਂਦੀ ਆ ਵੱਧ ਤੋਂ ਵੱਧ 14 ਮਹੀਨਾ ਕੁ ਠੰਡ ਰਹਿੰਦੀ ਆ। ਹਾਂਜੀ ਹਾਂਜੀ, 14 ਕੁ ਤੇ ਟੈਂਪਰੇਚਰ ਰਹਿੰਦਾ ਉਹ ਵੀ ਠੀਕ ਆ। ਹਾਂਜੀ ਹਾਂਜੀ ਹਾਂਜੀ, ਤੇ ਕਿਸੇ ਨੂੰ ਕੋਟੀ ਨੀ ਪਾਜੀ, ਕਿਸੇ ਨੂੰ ਕੋਟ ਨੀ ਪਾਇਆ, ਠੀਕ ਆ ਜੀ। ਸਾਰੇ ਉਦਾਂ ਟੀ ਸ਼ਰਟਾਂ ਪਾ ਕੇ ਤੁਰੇ ਫਿਰਦੇ ਸੀ। ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ, ਠੀਕ ਆ ਜੀ। ਤੇ ਦੇਖੋ ਪਰਮਾਤਮਾ ਦੇ ਰੰਗ ਆ ਵੀਰ ਜੀ, ਕਿਤੇ ਕਿੰਨੀ ਬਰਫ਼ ਪੈਂਦੀ ਆ। ਹਾਂਜੀ ਹਾਂਜੀ, ਕਿਤੇ ਕਿੰਨੀ ਧੁੱਪ ਪੈਂਦੀ ਆ। ਬਿਲਕੁਲ ਜੀ ਹਾਂਜੀ, ਤੇ ਮੈਂ ਵੀਰ ਜੀ ਆਮਾ, ਤੁਸੀਂ ਸੁਨਹਿਰੀ ਯਾਦਾਂ ਦਾ ਟੌਪਿਕ ਹੈ ਤੁਹਾਡਾ। ਹਾਂਜੀ, ਤੇ ਮੈਂ ਇਸ ਇੱਥੇ ਹੀ ਆਉਂਦੀ ਆ। ਹਾਂਜੀ ਕਵਿਤਾ ਵੱਲ, ਠੀਕ ਆ ਜੀ, ਸੁਣਾਓ। ਹਾਂਜੀ ਹੋਰ ਜੋ ਜੋ ਸਰੋਤੇ ਇਸ ਵੇਲੇ ਪ੍ਰੋਗਰਾਮ ਦੇ ਨਾਲ ਜੁੜੇ ਹੋਏ ਆ, ਸਾਰਿਆਂ ਨੂੰ ਜੈ ਗੁਰਦੇਵ ਵੀਰ ਜੀ। ਧੰਨ ਗੁਰਦੇਵ ਜੀ, ਤੁਹਾਨੂੰ ਵੀ ਸਾਰਿਆਂ ਨੂੰ। ਹਾਂਜੀ, ਤੇ ਇਹ ਮੰਦਰ ਦੇ ਪੁਜਾਰੀ ਦੀ ਗੱਲ ਆ। ਅੱਛਾ ਜੀ, ਹਾਂਜੀ, ਮੰਦਰ ਦਾ ਪੁਜਾਰੀ। ਹਾਂਜੀ ਕਹਿੰਦਾ ਬਹੁਤ ਸਾਰੀਆਂ ਗ੍ਰਹਿਾਂ ਦੀਆਂ ਪੰਡਾਂ ਚੜੀਆਂ ਨੇ ਸਿਰ ਤੇ, ਮੈਂ ਸੋਚਿਆ ਇਹਨਾਂ ਦਾ ਕੋਈ ਉਪਾਅ ਕਰ ਲਵਾਂ, ਕਿਤੇ ਕਿਸੇ ਜੋਤਸ਼ੀ ਜਾਂ ਮੰਦਰ ਦੇ ਪੁਜਾਰੀ ਦਾ
ग्रहां तो छुटकारा पाउण दा पल्ला फड़ लवां। जी जी। एक दिन मैं मंदिर विच पुछण गया। हां जी। सूझबान मंदिर दे पुजारी नूं नाए सोचिया इसे बहाने दर्शन होणगे, मैं लवांगा बांसरी वाले कृष्ण मरारी नूं। जी जी। मंदिर दे अंदर गया ते की तकिया, पुजारी बैठा है धूफ तुखा के, फल फ्रूट काफी पिया है चढ़ावे दा। हां जी। एक थाल विच रखिया सी टका के। हां जी। हरी ओम कह के मैं उस पुजारी नू बह गया उस कोल। हां जी। सर चुका के। जी जी। मैनू देखिया, मैनू देख के खुश होया पुजारी भी। हां जी। आशीर्वाद दे दित्ती मैनू सिर हिला के। जी जी। मैं आख्या पुजारी जी दसो कुछ मैनू, मेरा जन्म पत्रा चंगी तरह खोल के। हां जी। मेरे आए दुआए किन्ने क ग्रह ने। अच्छा जी। सब कुछ समझा दियो मुहो जरा बोल के। बोल के। हां जी। मेरे आए दुआए किन्ने क ग्रह ने। हां जी। पुजारी आख्या फिकर ना करो जजमान जी, हुणे ही तुहाडे ग्रहां ते निगाह मारदा आ, अपने दिमाग दी आकाशवाणी ते राहु केतु किथे किथे खड़े ने सब तारदा आ मैं। हां जी। राहु केतु किथे किथे खड़े ने सब तारदा आ मैं। हां जी। पुजारी आख्या सुनो जरा ध्यान नाल, हां जी, तुहाडे सिर ते ग्रहां दी पंड भारी आ, ओए होए, हां जी, राहु बैठा है केतु दी बोधी फड़ के। अच्छा जी। राहु बैठा है केतु दी बोधी फड़ के, छनिछर बार ने भी चौथे घर चौकड़ी मार गई है। छनिछर बार ने भी चौथे घर चौकड़ी मार गई है। हां जी। इना सारे ग्रहां दा उपाय भी सुन लवो, एक छोटा जिहा कष्ट करके हमन करा दियो। अच्छा जी। एक छोटा जिहा खर्च, एक छोटा जिहा कष्ट करके हवन करा दियो। हां जी। एदा खर्चा 5.5 crore। अच्छा जी। एदा खर्चा 5.5 crore ते समग्री थोड़ी जई। अच्छा जी। एक बोरा चौला दा। हां जी। एक बोरा चौला दा ते बटर दी पेटी भी चढ़ा दियो। पेटी चढ़ा दियो। अच्छा ठीक है। ते बटर दी पेटी भी चढ़ा दियो। हां जी। देरी नहीं करनी, ए छेती हमन करा दियो। ध्रुव तारे दी नजर पैन वाली है, ग्रहां दा हाड़ फिर आ जावेगा, काई बोली नेरी भी आउण वाली है। हां जी। 500 pound 500 pound ते पेटी बटर दी सुन के। हां जी। ਮੈਨੂੰ ਸੌਕ ਬਾਟ ਦਾ ਕਰੰਟ ਜਿਹਾ ਲੱਗ ਗਿਆ। ਅੱਛਾ ਜੀ। ਮੈਨੂੰ ਸੌਕ ਬਾਟ ਦਾ ਕਰੰਟ ਜਿਹਾ ਲੱਗ ਗਿਆ। ਹਾਂਜੀ। ਪੁਜਾਰੀ ਨੇ ਦੇਖਿਆ ਮੇਰੀਆਂ ਅੱਖਾਂ ਅੱਡ ਗਈਆਂ। ਹਾਂਜੀ। ਉਹ ਤਾਂ ਧੋਤੀ ਬੰਨ ਕੇ ਬਾਹਰ ਨੂੰ ਭੱਜਿਆ। ਹਾਂਜੀ। ਪੁਜਾਰੀ ਨੇ ਤਾਂ ਸੋਚਿਆ ਮੈਂ ਇਸੇ ਤੋਂ ਪੈਸੇ ਝਾੜੂੰਗਾ। ਇਹ ਤਾਂ ਉਲਟਾ ਮਰਡਰ ਦਾ ਹੀ ਕੇਸ ਬਣ ਗਿਆ। ਜਦੋਂ ਮੇਰੇ ਹੋਸ਼ ਉੜ ਗਏ। ਹਾਂਜੀ। ਇਹ ਤਾਂ ਉਲਟਾ ਮਰਡਰ ਦਾ ਹੀ ਕੇਸ ਬਣ ਗਿਆ। ਜੇ ਮਰ ਗਿਆ ਮੰਦਰ ਅੰਦਰ, ਸਮਝੋ ਫਿਰ ਮੈਨੂੰ ਇਹ ਉਮਰ ਕੈਦ ਹੀ ਕਰ ਗਿਆ। ਮੁੜ ਆਇਆ ਝੱਟ ਪੱਟ ਪੁਜਾਰੀ ਅੰਦਰ ਨੂੰ, ਮੇਰੇ ਕੋਲ ਚੌਂਕੜੀ ਮਾਰ ਕੇ ਬਹਿ ਗਿਆ। ਅੱਛਾ। ਕਹਿਣ ਲੱਗਾ ਜਜਮਾਨ ਜੀ ਸਾਰੇ ਗ੍ਰਹਿ ਆ ਗਏ ਨੇ। ਅੱਛਾ। ਛਨਿਛਰ ਵੀ ਤੇਰੇ ਸਿਰ ਤੋਂ ਰਹਿ ਗਿਆ ਆ। ਕ੍ਰਿਸ਼ਨ ਮਰਾਰੀ ਦੇ ਸਾਹਮਣੇ ਪਿਆ ਫਰੂਟ ਵੀ ਸਾਰੇ ਦਾ ਸਾਰਾ ਇੱਕ ਬੈਗ ਵਿੱਚ ਪਾ ਲਵੋ। ਅੱਛਾ। ਬਦਾਮ ਛੁਆਰੇ ਤੇ ਮਿਸ਼ਰੀ ਵੀ ਜਿੰਨਾ ਜੀ ਕਰਦਾ ਆਪਣੇ ਹੀ ਹੱਥਾਂ ਨਾਲ ਥਾਲ ਵਿੱਚ ਪਾ ਲਵੋ। ਅੱਛਾ। ਹਾਂਜੀ। ਆਪਣੇ ਹੀ ਹੱਥਾਂ ਨਾਲ ਥਾਲ ਵਿੱਚੋਂ ਖਾ ਲਵੋ। ਮਿਹਰਬਾਨੀ ਕਰਕੇ ਹੁਣ ਜਜਮਾਨ ਜੀ ਜਾਓ ਲੋਈ ਲੋਈ ਘਰ ਨੂੰ।
ਤੁਹਾਡੀ ਘਰ ਤੁਹਾਡੇ ਘਰ ਕੋਈ ਵੀ ਗ੍ਰਹਿ ਨਹੀਂ ਆਊਗਾ ਕੋਈ ਗ੍ਰਹਿ ਨਹੀਂ ਆਊਗਾ ਠੀਕ ਹੈ ਜੀ ਹਾਂ ਤੁਹਾਡੇ ਘਰ ਕੋਈ ਗ੍ਰਹਿ ਨਹੀਂ ਆਵੇਗਾ ਮਹਿੰਗਰ ਕੋਲੋਂ ਪੁੱਛ ਲਓ ਕਿਵੇਂ ਗ੍ਰਹਿ ਤਾਰਨੇ ਨੇ ਸਭ ਕੁਝ ਤੁਹਾਨੂੰ ਉਹ ਆਪਣੀ ਜਵਾਨੀ ਸਮਝਾਏਗਾ ਸਮਝਾਏ ਆਪਣੀ ਜਵਾਨੀ ਸਮਝਾਏਗਾ ਏਦਾਂ ਇਹ ਪੁਜਾਰੀ ਨੇ ਕੀਤੀ ਹਾਂਜੀ ਓਕੇ ਜੀ ਜੀ ਇਹ ਮੰਦਰ ਦੇ ਪੁਜਾਰੀ ਦੀ ਸੀਗੀ ਗੱਲ ਤੇ ਜਾਗਰ ਦੇ ਵੀਰ ਜੀ ਥੈਂਕ ਯੂ ਜੀ ਮੈਨੂੰ ਮੈਂ ਤੇ ਸਰੋਤਿਆਂ ਨੂੰ ਚੰਗੀ ਲੱਗੀ ਹੋਊਗੀ ਥੈਂਕ ਯੂ ਜੀ ਓਕੇ ਜੀ ਹਾਂਜੀ ਜਾਗਰਦੇਵ ਜੀ ਧੰਨ ਗੁਰਦੇਵ ਜੀ ਅਸਾਨ ਸਾਡੇ ਭੈਣ ਸਿਮਰਜੀਤ ਕੌਰ ਜੀ ਹਾਂ ਵੀਰੋ ਭੈਣੋ ਭਰਾਓ ਦੋਸਤੋ ਮਿੱਤਰੋ ਔਰ ਸਾਰੇ ਕਾਂਸੀ ਟੀ ਵੀ ਸੁਣਨ ਵਾਲਿਆਂ ਨੂੰ ਗੁਜ਼ਾਰਿਸ਼ ਹੈ ਕਿ ਕੋਈ ਵੀ ਇਹ ਅੱਜ ਕਿਸੇ ਵੇਲੇ ਕਿਸੇ ਨੂੰ ਪੁਜਾਰੀ ਬਾਰੇ ਗੱਲ ਕੀਤੀ ਕਿਸੇ ਨੂੰ ਭਾਈ ਬਾਰੇ ਗੱਲ ਕੀਤੀ ਕਿਸੇ ਬਾਰੇ ਕੋਈ ਕਵਿਤਾ ਦੇ ਵਿੱਚ ਇੱਦਾਂ ਦੀ ਗੱਲ ਆਵੇ ਤਾਂ ਇਹ ਪਰਸਨਲੀ ਨਹੀਂ ਲੈਣਾ ਇਹ ਸਿਰਫ ਐਂਟਰਟੇਨਮੈਂਟ ਵਾਸਤੇ ਹੈ ਅਤੇ ਸਾਰੇ ਪਲੀਜ਼ ਇਸ ਚੀਜ਼ ਦਾ ਖਿਆਲ ਰੱਖੋ ਕਿਉਂਕਿ ਇਹ ਜੋ ਕਾਂਸੀ ਟੀ ਵੀ ਹੈ ਇਹ ਸਾਰੇ ਧਰਮਾਂ ਨੂੰ ਇਕੁਅਲੀ ਟ੍ਰੀਟ ਕਰਦਾ ਹੈ ਔਰ ਇਸ ਦੇ ਵਿੱਚ ਕਿਸੇ ਧਰਮ ਨੂੰ ਉੱਚਾ ਨੀਵਾਂ ਦਿਖਾਲਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ ਹਾਂ ਕਿਸੇ ਵੇਲੇ ਕੋਈ ਕਵਿਤਾ ਪੜ੍ਹਦੇ ਹਾਂ ਜਾਂ ਕੋਈ ਗੱਲਬਾਤ ਕਰਦੇ ਹਾਂ ਕੋਈ ਕਿਸੇ ਧਰਮ ਦੇ ਖਿਲਾਫ ਕੋਈ ਉੱਚੀ ਨੀਵੀਂ ਗੱਲਬਾਤ ਹੋ ਸਕੇ ਤਾਂ ਉੱਤੇ ਪਹਿਲਾਂ ਹੀ ਮਾਫ਼ੀ ਮੰਗ ਲੈਂਦੇ ਹਾਂ ਹੈਲੋ ਜੀ ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ ਹੋ ਵੈਲਕਮ ਹੈ ਤੁਹਾਡਾ ਜੀ ਮੈਂ ਤੁਹਾਡਾ ਨੌਕਰ ਤੁਹਾਡਾ ਖਾਦਮ ਇਦੋਂ ਪਹਿਲਾਂ ਇੱਕ ਕਾਲ ਭਾਅ ਜੀ ਇੱਕ ਹੋਰ ਆਈ ਸੀ ਜਿਹੜੀ ਕੱਟੀ ਗਈ ਸੀ ਹੈ ਨਾ ਜੀ ਹਾਂਜੀ ਤਾਂ ਉਹ ਮਾੜਾ ਜਿਹਾ ਕੋਈ ਕਹਿਣ ਲੱਗੇ ਸੀਗੇ ਬਈ ਗੁਰੂ ਨਾਨਕ ਪਿਤਾ ਜੀ ਦੇ ਮਹਾਰਾਜ ਦੇ ਬਾਰੇ ਚ ਤਾਂ ਉਹ ਗੱਲ ਉਹਨਾਂ ਨੇ ਜਿੱਥੋਂ ਸ਼ੁਰੂ ਕੀਤੀ ਸੀ ਨਾ ਜੀ ਹਾਂਜੀ ਭਾਜੀ ਕਹਿਣ ਲੱਗੇ ਸੀਗੇ ਵੀ ਜਿਹੜੀਆਂ ਦੋ ਪਹਿਲਾਂ ਕਾਲਾਂ ਆਈਆਂ ਹਨਾ ਇਹਨਾਂ ਦੇ ਪਿਓ ਕਰਕੇ ਏਦਾਂ ਕੋਈ ਗੱਲ ਕਰਨ ਲੱਗੇ ਸੀ ਹਨਾ ਜੀ ਹਾਂਜੀ ਹਾਂਜੀ ਤਾਂ ਉਹ ਭਾਜੀ ਨੂੰ ਬੇਨਤੀ ਆ ਮੁੜ ਕੇ ਗੱਲ ਉਹ ਕਰਨ ਆਪਣੀ ਇਕੱਲੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਸੇ ਇਕੱਲੇ ਦੇ ਨੀਗੇ ਇਹ ਭਾਵੇਂ ਕੋਈ ਮੁਸਲਮਾਨ ਆ ਤੇ ਭਾਵੇਂ ਕੋਈ ਹਿੰਦੂ ਆ ਤੇ ਭਾਵੇਂ ਕੋਈ ਵੀ ਆ ਹਨਾ ਜੀ ਇਹ ਦੁਨੀਆਂ ਦੇ ਸਾਰਿਆਂ ਦੇ ਸਾਂਝੇ ਸਨ ਉਹ ਸਾਰਿਆਂ ਦੇ ਹਾਂਜੀ ਸਾਰਿਆਂ ਦੇ ਆ ਉਹ ਤੇ ਰਹਿਮਤ ਬਣ ਕੇ ਆਏ ਸੀ ਦੁਨੀਆਂ ਤੇ ਤੇ ਆਪਾਂ ਹੁਣ ਇਕੱਲੇ ਕਹੀਏ ਵੀ ਉਹ ਸਿੱਖਾਂ ਦੇ ਸਿੱਖਾਂ ਦੇ ਕੱਲ ਸਾਰਿਆਂ ਦੇ ਆ ਭਾਜੀ ਜਿਹੜੇ ਰੱਬ ਦੇ ਸਹੀ ਗੱਲ ਤੁਹਾਡੀ ਵੀਰ ਜੀ ਬਿਲਕੁਲ ਤਾਂ ਦੇ ਰੱਬ ਦੇ ਭੇਜੇ ਜੀਵ ਹੁੰਦੇ ਜਿਹੜੇ ਉਹ ਸਪੈਸ਼ਲ ਹੁੰਦੇ ਆ ਜੀ ਤਾਂ ਮੈਂ ਉਸ ਭਾਜੀ ਨੂੰ ਬੇਨਤੀ ਕਰਦਾ ਹਾਂ ਵੀ ਜੇ ਉਹਨਾਂ ਜਿਹੜੀ ਉਹਨਾਂ ਦੇ ਦਿਲ ਦੇ ਵਿੱਚ ਕੋਈ ਇੱਥੇ ਗਲਤ ਫਹਿਮੀ ਆ ਨਾ ਭਾਜੀ ਤਾਂ ਹੁਣ ਆ ਕੇ ਮਾੜਾ ਜਿਹਾ ਤੁਹਾਡੇ ਨਾਲ ਗੱਲ ਕਰਨ ਤਾਂ ਤੁਸੀਂ ਉਹਨੂੰ ਫਿਰ ਜਵਾਬ ਦੇਈਓ ਆਪਣੇ ਵੱਲੋਂ ਜੀ ਹਾਂ ਬਿਲਕੁਲ ਜੀ ਮਾੜਾ ਜਿਹਾ ਸੀਗਾ ਮਾੜਾ ਜਿਹਾ ਕਾਸੇ ਕਾਰ ਦਾ ਹਨਾ ਜੀ ਹਾਂ ਜੀ ਬਿਲਕੁਲ ਉਹ ਭਾਜੀ ਲੈਣ ਆ ਕੇ ਹਨਾ ਜੀ ਹਾਂ ਉਹ ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਉਹ ਮੁੜ ਕੇ ਫਿਰ ਲਾਈਨ ਤੇ ਆ ਜਾਣ ਪਤਾ ਨਹੀਂ ਕੀ ਗੱਲ ਹੋਈ ਸਾਡੇ ਵੱਲੋਂ ਤਾਂ ਲਾਈਨ ਅਸੀਂ ਕਦੀ ਕਿਸੇ ਦੀ ਕੱਟੀ ਨਹੀਂ ਤੇ ਉਧਰੋਂ ਉਹਨਾਂ ਵੱਲੋਂ ਇਕੱਠ ਹੋ ਗਏ ਸੀਗੇ ਅਗਰ ਇਹ ਚੀਜ਼ ਜ਼ਿਹਨ 'ਚ ਰੱਖੇ ਹਰ ਕਾਲਰ ਹੀ ਜੇ ਹਰ ਬੋਲਣ ਵਾਲਾ ਹਾਂਜੀ ਜੇ ਹਰ ਗੱਲ ਕਰਨ ਵਾਲਾ ਬੰਦਾ ਬਈ ਕਿਸੇ ਚੀਜ਼ ਨੂੰ ਕੰਟਰੋਵਰਸ਼ਲ ਨਾ ਬਣਾਓ ਨਾ ਬਣਾਓ ਬਿਲਕੁਲ ਸਹੀ ਗੱਲ ਹਾਂਜੀ ਪਿਆਰ ਰੱਖੋ ਪਿਆਰ ਨੂੰ ਗਾਂ ਵਧਾਓ ਰਾਜ਼ ਬਿਲਕੁਲ ਜੀ ਬਿਲਕੁਲ ਐਵੇਂ ਕੜੂਸ ਪਾ ਕੇ ਸਮਝ ਆਈ ਨਾ ਭਾਜੀ ਦੱਸ ਨਾ ਬਿਲਕੁਲ ਜੀ ਤਾਂ ਤੁਹਾਡੀ ਸਹੀ ਗੱਲ ਹੈ ਓਕੇ ਵੀਰ ਜੀ ਥੈਂਕ ਯੂ ਵੈਰੀ ਮਚ ਤੁਹਾਡਾ ਔਰ ਬੜਾ ਅੱਛਾ ਲੱਗਾ ਕਿ ਤੁਸੀਂ ਇਹ ਗੱਲ ਕਲੀਅਰ ਕਰਤੀ ਓਕੇ ਜੀ ਹਾਂਜੀ ਇਹ ਜੋ ਇੱਕ ਵੀਰ ਜੀ ਕੁਛ ਗੁਰੂ ਨਾਨਕ ਦੇਵ ਜੀ ਹੁਣਾਂ ਬਾਰੇ ਦੱਸਣ ਲੱਗੇ ਸੀਗੇ ਅਤੇ ਉਹਨਾਂ ਅੱਗੇ ਗੁਜ਼ਾਰਿਸ਼ ਹੈ ਕਿ ਅਗਰ ਉਹ ਵੀ ਆਪਣਾ ਜੋ ਵੀ ਦੱਸਣ ਲੱਗੇ ਸੀ ਅਗਰ ਉਹ ਦੱਸਣਾ ਚਾਹੁਣ ਤਾਂ ਜ਼ਰੂਰ ਪਲੀਜ਼ ਕਾਲ 'ਤੇ ਆ ਜਾਣ ਵਾਪਸ ਔਰ ਪਤਾ ਨਹੀਂ ਕੀ ਗੱਲ ਹੋਈ ਅਸੀਂ ਤਾਂ ਨੋਰਮਲੀ ਇੱਥੋਂ ਸਟੂਡੀਓ ਦੇ ਵਿੱਚੋਂ ਕਦੀ ਕਿਸੇ ਦੀ ਕਾਲ ਕੱਟ ਨਹੀਂ ਹੁੰਦੀ ਉਹ ਉਹਨਾਂ ਵੱਲੋਂ ਹੀ ਕੱਟ ਹੋ ਗਈ ਸੀਗੀ ਔਰ ਬਾਕੀ ਜੋ ਅੱਜ ਕੱਲ੍ਹ ਦਾ ਮਾਹੌਲ ਹੈ ਜਿਸ ਤਰ੍ਹਾਂ ਕਿ ਇੰਡੀਆ ਦੇ ਵਿੱਚ ਵੀ ਔਰ ਬਾਕੀ ਵੀ ਹੋਰ ਕਈ ਮੁਲਕਾਂ ਦੇ ਵਿੱਚ ਜਿਸ ਤਰ੍ਹਾਂ ਕਿ ਹੁਣ ਮੇਰਾ ਖਿਆਲ ਹੈ ਕਿ ਕਈ ਮੇਰੇ ਵੀਰਾਂ ਭੈਣਾਂ ਭਰਾਵਾਂ ਨੇ ਸੁਣਿਆ ਹੋਵੇਗਾ ਅਫਗਾਨਿਸਤਾਨ ਬਾਰੇ ਕਿ ਉੱਥੇ ਵੀ ਕਿਉਂਕਿ ਉਹ ਤਕਰੀਬਨ ਕਾਫੀ ਉੱਥੇ ਭੁੱਖ ਵਰਤੀ ਹੋਈ ਆ ਰੋਟੀ ਪਾਣੀ ਖਾਣ ਨੂੰ ਨਹੀਂ ਮਿਲ ਰਿਹਾ ਔਰ ਇੱਥੋਂ ਤੱਕ ਨੌਬਤ ਆਈ ਹੋਈ ਹੈ ਕਿ ਅਕੋਰਡਿੰਗ ਟੂ ਦ ਨਿਊਜ਼ ਐਟ ਵਨ ਉਹ ਦੱਸ ਰਹੇ ਸੀ ਕਿ ਲੋਕ ਇੱਥੋਂ ਤੱਕ ਆਏ ਕਿ ਆਪਣੇ ਬੱਚੇ ਵੇਚ ਰਹੇ ਦੇਖੋ ਇਹ ਕਦੀ ਗੱਲ ਸੁਣੀ ਨਹੀਂ ਸੀ ਔਰ ਦੁਨੀਆ ਇੰਨੀ ਤੰਗ ਹੈ ਤਾਂ ਅਰਦਾਸਾਂ ਕਰਿਆ ਕਰੋ ਸਾਰੇ ਵੀਰ ਜੀ ਹੱਥ ਜੋੜ ਕੇ ਉਸ ਪਰਮਾਤਮਾ ਅੱਗੇ ਪਤਾ ਨਹੀਂ ਕਿਹਦੀ ਅਰਦਾਸ ਪਰਮਾਤਮਾ ਨੇ ਸੁਣ ਲੈਣੀ ਹੈ ਕਿ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ ਸਾਰਿਆਂ ਦੇ ਮਨਾਂ ਦੇ ਵਿੱਚ ਅੱਛੀ ਸਬੱਤ ਬਖਸ਼ੇ ਸਾਰਿਆਂ ਨੂੰ ਔਰ ਸਾਰੇ ਹੀ ਖੁਸ਼ ਰਹਿਣ ਔਰ ਇੱਥੋਂ ਤੱਕ ਗੱਲ ਨਾ ਆਵੇ ਜਿੱਥੋਂ ਕਿ
अगले नूं अपने घर दे जो समान भी वेचना पै जाए इतों तक कि बच्चे भी वेचन ते मजबूर किया जाए। तो बाकी हुण असीं तां अरदास ही कर सकते हाँ। बाकी जो उन्हां दी आपो अपने गवर्नमेंट्स हुंदियां हन वो कई मिलीटेंट हुंदियां हन, वो किसी की नहीं सुनदियां, वो अपनियां चलाउंदियां हन, इस नाल के होर ना मुल्कां दे नाल भी जो उन्हां दे संबंध हन वो कट्टे जांदे हन, ता कि कोई जो ह्यूमन राइट्स ऑर्गनाइजेशन है वो जाके उत्थे उन्हां दी हैल्प भी नहीं कर सकती। ते बाकी हाँ, और मैं अज सवेरे साढ़े जो टिबिडल गुरद्वारा साहब च उत्थे दो वीरां नाल गल कर रहा सीगा, एक दा नाम सीगा साढ़े ग्रंथी जी मोहन सिंह जी, हुणे हुणे थोड़ा चिर ही होए इंडिया च एक साल रह के आए हैं, और उन्हां दे नाल सन महेंद्र सिंह जी, और वह गल करते सीगे चटाले दी। ते मैनू ते जदों चटाले दा नाम लिया मैं ते क्या उहो जो पट्ठे हुंदे आ वढ के पशुआं नूं कुतर के पाई दे आ उहदी गल कर रहा। तो जो मैं क्या वो तो उत्तों कट लो तो हफ्ते के फिर चढ़िया होंगे छे छे सत्त सत्त इंच ज फुट फुट। तो वह मेरे वीर महेंद्र सिंह जी और मोहन सिंह जी कहते कि अजक उत्थे इंडिया के नवा चटाला चलिया जो कि एक जिदा धनिया हों ना योजा हों खाण जिन्ना उत्तों कट्टी जाओ उन्ना ही छेती छेती वह होर थोड़े दिन ही उग पैंदा है चटाले की तरह। अगर किसी नूं इस बारे भी कोई नॉलेज होवे और कोई गलबात दसनी चाहे तो किसी नूं पता होवे तो वह भी दस सकदा। गल इत्थों शुरू होई सी कि मेरे वीर अमेंद्र सिंह ने कहा सीगा कि कोई इंडिया नूं जांदा हुंदा होवे तां उस कोलों इस चटाले का बीज मंगाया जाए। तो फिर गल अपने सो साढ़े मोहन सिंह जी हुणां ने दस्या। हैलो जी, वेलकम है तुहाडा कांसी टीवी ते, तुसीं कौन बोल रहे हो और कित्थों बोल रहे हो? अपने मैं चरणजीत सिंह कुआंटी तों बोलदा। ਹਾਂਜੀ ਕੁਆਂਟਰੀ ਵਾਲਿਓ, ਸੁਣਾਓ ਕੀ ਹਾਲ ਚਾਲ? ਹਾਂਜੀ, ਤੁਹਾਡਾ ਵੀ ਧੰਨਵਾਦ ਕਰਦੇ ਹੈਗੇ ਆ ਤੇ ਸਤਿ ਸ੍ਰੀ ਅਕਾਲ ਜੈ ਗੁਰਦੇਵ ਸਾਰਿਆਂ ਨੂੰ ਕਹਿੰਦੇ ਹੈਗੇ ਆ ਤੇ ਜਿੱਦਾਂ ਵੀ ਆਪਣੇ ਕਹਿੰਦੇ ਧੰਨ ਧੰਨ ਗੁਰਦਾਮ ਦੇ ਸਮਾਰਾ ਜੀ ਦਾ ਠਗਾ ਜੈ ਵੀਰ ਜੀ, ਥੋੜਾ ਜਿਹਾ ਉੱਚੀ ਬੋਲੋ। ਹਾਂਜੀ, ਤੇ ਕਹਿੰਦੇ ਆਪਣੇ ਜੋ ਗੁਰਪੁਰਬ ਦੀਆਂ ਵਧਾਈਆਂ ਦਿੰਦੇ ਹਾਂ ਸਾਰਿਆਂ ਨੂੰ, ਜੋ ਲੰਘੇ ਆ ਕੋਈ ਵੀ ਸਪੈਸ਼ਲ ਓਕੇਜ਼ਨ ਆਉਂਦੀ ਹੈਗੀ ਤਾਂ ਸਾਰਿਆਂ ਨੂੰ ਜਿੱਦਾਂ ਕਹਿੰਦੇ ਹੈਗੇ ਆਪਾਂ ਵੀ ਰਲ ਮਿਲ ਕੇ ਮਨਾਈਏ ਤੇ ਜਿਹੜੇ ਹੈਗੇ ਆ ਤੇ ਬਹੁਤ ਸੋਹਣਾ ਲੱਗਦਾ ਹੈਗਾ। ਤੇ ਇੱਦਾਂ ਵੀ ਚੰਦ ਕਹਿੰਦੇ ਹੈਗੇ ਯਾਦਾਂ ਜਿਹੜੀਆਂ ਹੈਗੀਆਂ ਆਪਣੇ ਇੰਡੀਆ ਦੇ ਹਾਂ ਤੇ ਕਾਫੀ ਹਨ। ਤੇ ਮੈਨੂੰ ਤਾਂ ਇਹ ਇੱਕ ਜਦੋਂ ਛੋਟੇ ਹੁੰਦੇ ਸੀਗੇ ਆਪਣੇ ਉਹ ਨੱਚਣ ਟੱਪਣ ਵਾਲੀਆਂ ਹੁੰਦੀਆਂ ਸੀਗੀਆਂ ਤੇ ਜਦੋਂ ਉਹਨੇ ਫਿਰ ਆਪਣੇ ਬਾਅਦ ਵਿੱਚ ਐਂਡ ਵਿੱਚ ਜਿੱਦਾਂ ਹੈਗਾ ਤੇ ਜੋ ਫਿਨਿਸ਼ ਹੋਣ ਵਾਲਾ ਹੁੰਦਾ ਸੀਗਾ ਤੇ ਉਹ ਇੱਕ ਦੂਸਰੀ ਕਹਿੰਦੀ ਵੀ ਆਹ ਤੇ ਉਹ ਕਹਿੰਦੀ ਮਾਂ ਮੈਂ ਕਹਿੰਦੀ ਕਹਿੰਦੀ ਉਹ ਹੀ ਨੀ ਮਾਂ, ਉਹ ਕਹਿੰਦੀ ਕੀ ਹੋਇਆ? ਉਹ ਕਹਿੰਦੀ ਠੂਹਾਂ ਨੀ। ਤੇ ਉਹ ਕਹਿੰਦੀ ਕਿੱਥੇ ਆ? ਉਹ ਜਦੋਂ ਫਿਰ ਲਾਗੇ ਲਾਗੇ ਨਿਆਣੇ ਖੜੇ ਹੁੰਦੇ ਉਹਨੂੰ ਦੇਖਣਾ ਫਿਰ ਅੱਗੇ ਪਿੱਛੇ ਹੋਣ ਲੱਗ ਪੈਣਾ ਕਰਕੇ ਉਹ ਫਿਰ ਸੀਗੀਆਂ ਜਿੱਦਾਂ ਹੈਗਾ ਨਿਆਣਿਆਂ ਨੂੰ ਫੜ ਕੇ ਉਹ ਕਹਿੰਦੀਆਂ ਸੀ ਆਹ ਦਿੱਤਾ। ਤੇ ਇੱਦਾਂ ਵੀ ਬਹੁਤ ਸੋਹਣਾ ਲੱਗਦਾ ਹੁੰਦਾ ਕਿਉਂਕਿ ਜਦੋਂ ਵੀ ਕੋਈ ਵੀ ਇੱਦਾਂ ਆਉਂਦਾ ਸੀਗਾ ਬਾਅਦ ਵਿੱਚ ਆਪਣਾ ਵੀ ਆਪਣੇ ਰੰਗ ਤਮਾਸ਼ੇ ਕਰਨ ਨਾਲ ਜਿੱਦਾਂ ਵੀ ਹੈਗਾ ਤੇ ਬਹੁਤ ਹੀ ਲੋਕ ਨਿਆਣਿਆਂ ਨੂੰ ਵੀ ਚਾਅ ਹੁੰਦਾ ਸੀਗਾ ਕਹਿਣਾ ਵੀ ਆਏ ਹੈਗੇ ਆ ਤੇ ਦੇਖੋ ਜਿੱਦਾਂ ਦਾ ਹੈਗਾ। ਤੇ ਇੱਦਾਂ ਵੀ ਕੋਈ ਨਾ ਕੋਈ ਯਾਦ ਤਾਂ ਹੁੰਦੀ ਹੈਗੀ ਹੈ। ਬਾਕੀ ਜਿੱਦਾਂ ਕੋਈ ਖਾਣ ਪੀਣ ਨੂੰ ਵੀ ਮਿਲ ਜਾਣਾ ਹੈਗਾ ਜਿੱਦਾਂ ਤਿਉਹਾਰ ਤੇ ਹੁਣ ਆਪਣੇ ਆ ਰਹੇ ਹੈਗੇ ਆ, ਦੀਵਾਲੀ ਵੀ ਆ ਰਹੀ ਹੈਗੀ ਆਪਾਂ ਦੇਖਦੇ ਰਹਿੰਦੇ ਚਲੋ ਹੁਣ ਆ ਗਿਆ ਹੈਗਾ ਕੋਈ ਖਾਣ ਪੀਣ ਨੂੰ ਮਿਲੂਗਾ ਤੇ ਬਹੁਤ ਸੋਹਣੀਆਂ ਇੰਨਾ ਤੇ ਹੈਗਾ। ਤੇ ਉੱਥੇ ਤੱਕੀ ਦਾ ਸੀਗਾ ਜਦੋਂ ਵੀ ਕੋਈ ਇੰਨਾ ਦਾ ਹੋਵੇ ਤਿਉਹਾਰ ਆ ਰਿਹਾ ਚਾਹੇ ਗੁਰਪੁਰਬ ਵੀ ਹੈਗਾ ਕਹਿਣਾ ਚਲੋ ਵੀ ਆਉਂਦਾ ਰਿਹਾ ਤੇ ਸਾਨੂੰ ਪ੍ਰਸ਼ਾਦ ਮਿਲੂਗਾ ਹੈਗਾ ਕਿਉਂਕਿ ਉੱਥੇ ਚੀਜ਼ਾਂ ਆਪਾਂ ਜਿਹੜੀਆਂ ਬਹੁਤ ਜਿੱਦਾਂ ਮਿਲਦੀਆਂ ਜਦੋਂ ਵੀ ਮਿਲਦੀ ਕਹਿਣਾ ਹੈਗਾ ਤਾਂ ਬਹੁਤ ਹੀ ਚਾਅ ਨਾਲ ਆਪਾਂ ਖਾਂਦੇ ਸੀਗੇ ਤੇ ਇਹਦੇ ਨਾਲ ਚਲੋ ਮਹਾਰਾਜ ਦਾ ਜਿਹੜਾ ਆਸ਼ੀਰਵਾਦ ਹੈਗਾ ਤੇ ਉਹ ਵੀ ਮਿਲਦਾ ਸੀਗਾ ਇੱਥੇ ਆ ਗਏ ਹੈਗੇ ਜਿੱਦਾਂ ਤੇ ਇਹ ਵੀ ਮਹਾਰਾਜ ਦਾ ਆਸ਼ੀਰਵਾਦ ਹੀ ਹੈਗਾ। ਸੋ ਸਾਰਿਆਂ ਨੂੰ ਇਹ ਬੇਨਤੀ ਕਰਦੇ ਹੈਗੇ ਆਪਾਂ ਵੀ ਮਹਾਰਾਜ ਦਾ ਆਸ਼ੀਰਵਾਦ ਹੀ ਲਈਏ ਹੈਗੇ ਉਹਦੇ ਗੁਣ ਗਾਈਏ ਤੇ ਯਾਦਾਂ ਜਿਹੜੀਆਂ ਹੈਗੀਆਂ ਚਲੋ ਜਿੱਦਾਂ ਹੈਗੀਆਂ ਕੋਈ ਚੰਗੀਆਂ ਮਾੜੀਆਂ ਆਉਂਦੀਆਂ ਰਹਿੰਦੀਆਂ ਹੈਗੀਆਂ ਤੇ ਸੋ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਧੰਨਵਾਦ ਕਰਦਾ ਸਾਰਿਆਂ ਨੂੰ ਜੈ ਗੁਰਦੇਵ ਸਤਿ ਸ਼੍ਰੀ ਅਕਾਲ ਜੀ। ਧੰਨ ਗੁਰਦੇਵ ਜੀ, ਥੈਂਕ ਯੂ ਵੀਰ ਜੀ। ਆਲਿਆਂ ਨੇ ਵੀ ਆਪਣਾ ਕੁਛ ਸੁਨਹਿਰੀ ਯਾਦਾਂ ਬਾਰੇ ਦੱਸਿਆ ਔਰ ਦੱਸਿਆ ਕਿ ਆਪਣੇ ਗੁਰੂ ਸਾਹਿਬ ਦਾ ਜੋ ਪੁਰਬ ਸੀਗਾ ਉਸ ਦੀਆਂ ਵੀ ਵਧਾਈਆਂ ਦਿੱਤੀਆਂ। ਪਾਤਸ਼ਾਹ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਜੋ ਅਵਤਾਰ ਪੁਰਬ ਸੀਗਾ ਉਸ ਦੀਆਂ ਸਾਰਿਆਂ ਨੂੰ ਵਧਾਈਆਂ ਦਿੱਤੀਆਂ। ਅਤੇ ਇਸ ਨਾਲ ਹੀ ਜੋ ਆਪਣੇ ਜੋ ਹਿਸਟਰੀ ਨੂੰ ਆਪਣੇ ਮਜ਼ਹਬ ਨੂੰ ਜਾਂ ਹਿਸਟਰੀ ਨੂੰ ਜਾਂ ਆਪਣੀ ਕੌਮ ਨੂੰ ਬੁਲੰਦ ਰੱਖਣਾ ਹੋਵੇ ਤਾਂ ਉਸ 'ਤੇ ਜੋ ਦਿਨ ਸੁਦ ਹਨ ਸਾਰੇ ਬੜੇ ਪਿਆਰ ਦੇ ਨਾਲ ਮਨਾਇਆ ਕਰੋ। ਇਸ ਨਾਲ ਬੱਚਿਆਂ ਨੂੰ ਵੀ ਆਪਣੀ ਕੁਛ ਨਾ ਕੁਛ ਹਿਸਟਰੀ ਬਾਰੇ ਪਤਾ ਲੱਗਦਾ ਰਹਿੰਦਾ
और वह उन्होंने भी मतलब उन्होंने पता लगता कोई अगर पूछे भी तो वह दस सकते हैं कि असं ये दिन सुध क्यों मनाने हाँ। तो जिस तरह के हूँ अपने बाल्मीक हुणा का भी दिन आ रहा है वह भी बड़े धूमधाम के नाल इतने कांसी टीवी पर मनाना है। मेरा ख्याल है कि 7 तरीक इतने कांसी टीवी पर वो भी मनाया जाएगा। और जिस तरह भी कोई भी त्यौहार आता है। हैलो जी, वेलकम है कांसी टीवी पर, तुम कौन बोल रहे हो और कितों बोल रहे हो? हाँ जी पमरा साहब, तुहानू ते तुहाडे स्टाफ नू तुहाडे दर्शकां नू गुरदेव सिंह भोगल वालों पीटरबरा तो आदाब नमस्कार सत श्री अकाल जय गुरदेव जंबो ते वाहिगुरु जी का खालसा वाहिगुरु जी की फतेह। जी सलाह वीर जी, की हाल चाल, ठीक हो? हाँ चढ़ती कला जी, चढ़ती कला, चढ़ती कला जी, मन करके तो चढ़ती कला च रही पर चलो शरीर करके तो दुख सुखाते रहते हैं, कोई गल नहीं। बिल्कुल जी, हाँ जी, ये तो शरीर के नाल कदे कदे मोढ़ा दुखिया कदे गोडा दुखिया तो चल ये तो चल ही जाना हाले। हाँ जी, तो होर सुनाओ वीर जी, अज साढ़े लिए की लैके आए हो? बस जी गल सुनते सी बीबी चाल की जी कविता सी गल बिल्कुल ठीक, मैंने उत्थे बैठे याद आया जदों उन्होंने सुनिया भी। देखो 1947 दे विच तो लैके अज तक दुनिया दुनिया कितने से कितने पहुँच गई है, जिन्हिया गरीब कंट्रियां पर तुम अफ्रीका च रेंदे आए हैं, असं रेंदे आए हैं, उदा के मुल्क ने तरक्या कर गए हैं, साडा मुल्क किधर नूं जा रहा? इन्ना भेख पखंड का बोलवाला जिन्ना चिर भमरा साहब जिन्ना चिर यह भेख पखंड का बोलवाला उस भारत तो जिन्हू ये महाभारत कहें नहीं जाता ना, तो महामोहान नहीं बनना है, तो उन्होंने भुलेखा ही आलेखा पा भी रहे ने, क्योंकि कहना कहना महाभारत थोड़ी बनता, कहनी ना नहीं करनी का मुल हों करनी का मुल हों, बिल्कुल जी है ना जी। चलो जे करनी का मुल जे उन्हें कहनी जो जो उन्हें जी कहनी भी आज कहनी करनी दे एक ते हो जाए पर एक भी नहीं होंगे, कहनी कुछ होर वा ते करनी उन्होंने कुछ होर वा। हुण तुहानू तुसीं कहोगे वी कि ओह किवें, हुण देखो जदों जैतो का मोर्चा जितया गया ते खालसे ने किनियां मल्लां मारियां, बहुत लंबा इतिहास उस दिन बहुत बहुता नहीं जाना, इशारा सिर्फ इशारे मात्र जैतो का मोर्चा जितया गया तो महात्मा गांधी उत्थे पहुंचे सी, उन्हें कहा भई ए आजादी का मुढ़ बज गया, बड़ा खुश किया गल करके मिठिया, ये लोग मिठिया मिठिया गल बहुत करते हैं पर लेकिन अंदर मिठास है नहीं, बाहर जुबान से है सिर्फ। तो उस वेले भी उस जी तिकड़ी सी जो फिर आजादी मिल गई, पहला सिखा ये कहते रहे पे बड़ा बहुत कुर्बानियां सिखा दी, किनू नहीं पता इस गल का 85% कुर्बानियां आजादी दवाण सिखा दियाँ, बाकी भाईचारे भी हिंदू मुसलमान सारे सिगे, कोई कोई मुनकर नहीं हो सकता, लेकिन सब तो ज्यादा जी सिखा दियाँ कुर्बानियां किनू नहीं पता, पर जदों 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 आजादी तो पहला नहरू गांधी से पटेल ये सारे कहते रहे भी ठीक वा जी, असं जदों आजादी मिल गई तो सिखा एक ऐसा खिता दिता जाएगा जिथे वो आजादी का नहीं मानणगे जी जी, ते इन्होंने बड़े वादे किए ते आजादी मिलने तो बाद भमरा साहब तुसी इन्हां दा भेख पखंड देख लो, ये शुरुआत तो चलता गुरु नानक पातशाह दे वेले तो ही चलता आ रहा, ढिड विच कुछ होर हुंदा ते मूंह विच कुछ होर हुंदा, ते पहला वादे किए सी 47 तो बाद मुकर गए, ते मुकर गए ते नहरू कहिंदा जदों नहरू नूं पुछिया भी जी जवाहर लाल नहरू जी तुसी तो आ कहिंदे सी तुहाडियां कुर्बानियां सिर मथे तुसी है, तो कहिंदा जवाब सी नहरू दा कहिंदा तब वक्त और था अब वक्त और है, वो मुकर गया। गांधी कहिंदा गांधी नूं पुछिया, गांधी भी कहिंदा कहिंदा जी गुरु गोबिंद सिंह ते भुलक्कड़ देश भगत सन, ते उहदे बाद आ गए फिर तीसरे बंद अपने अपने बल्लभ भाई पटेल की गल तिकड़ी हुई है ना, पहला जिन्हें जिन्होंने टेक ओवर किया उन्हें तो सिरे लाती गल, वह कहिंदा जिहड़ी सिख कौम वा ये तो जराइम पेशा कौम आ, हुण तुसीं दसो जिस कौम ने इन्नी कुर्बानी दिती होवे उन्होंने पिठ में इस तरह छुरा बजिया उदों उदों ही नहीं सिर्फ उदों से लैके अज तक, तुसीं दसो उस कौम का उस मुल्क का की बनेगा, की बनेगा जे तुसीं सच नाल नहीं जुड़दे तो तुहाडा की बनेगा। हाँ जी, किन्ना चिर तुसीं झूठ ये झूठ का सहारा भेख पखंड का सहारा किन्ना चिर लैंदे रहणगे, ये मैं दो चार लाइना भमरा साहब बोलना चाहना हाँ जी, हाँ जी बिल्कुल जी, हाँ जी जी, इस करके क्योंकि गल्लां बातां जदों शुरू हो जाए घंटा तो कुछ भी नहीं है, असीं लाइब्रेरी तीन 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 चार चार घंटे गल्लां करते रहते सी, घंटा तो कुछ भी नहीं है। चलो आओ मैं जिहड़ा इन्हां दा भेख पखंड वा ना, ये जिन्हें जोगी सिद्ध उस वेले जिहड़े समय दे सके गुरु
ਨਾਨਕ ਪਾਤਸ਼ਾਹ ਨੂੰ ਉਹਨਾਂ ਦੇ ਕੋਲ ਜਾਣਾ ਪਿਆ ਸਮਝਾਉਣ ਵਾਸਤੇ ਭਈ ਉਹ ਕਿੱਧਰ ਤੁਸੀਂ ਕਿੱਧਰ ਨੂੰ ਤੁਰੇ ਹੋਏ ਹੋ, ਸੱਚ ਨਾਲ ਜੁੜੋ, ਇਹ ਭੇਖ ਪਖੰਡ ਨੂੰ ਛੱਡ ਦਿਓ, ਪਰ ਨਹੀਂ ਅੱਜ ਤੀਕਰ ਨੀ ਮੰਨਿਆ। ਅੱਜ ਤੀਕਰ ਅੱਜ ਵੀ ਮੈਂ ਖਬਰਾਂ ਸੁਣਦਾ ਸੀ ਪੰਜਾਬ ਦੇ ਵਿੱਚ ਅਨਿਲ ਅਰੋੜਾ ਅਰੋੜਾ ਕਰਕੇ ਗੁਰੂ ਨਾਨਕ ਪਾਤਸ਼ਾਹ ਪ੍ਰਤੀ ਬਹੁਤ ਭੱਦੀ ਸ਼ਬਦਾਵਲੀ ਬੋਲੀ ਉਸਨੇ, ਠੀਕ ਹੈ, ਤੇ ਲੋਕੀ ਉੱਥੇ ਪ੍ਰੋਟੈਸਟ ਕਰ ਰਹੇ ਨੇ ਕਿ ਉਹਨੂੰ ਫੜੋ ਤੇ ਉਹਦੇ ਉਹਦੇ ਕੇਸ ਹੋਣਾ ਚਾਹੀਦਾ। ਹੁਣ ਤੁਸੀਂ ਕੀ ਕਰੋਗੇ ਉਸ ਮੁਲਕ ਵਿੱਚ? ਤੇ ਲਓ ਮੈਂ ਕੁਝ ਗੱਲਾਂ ਆਪਣੇ ਲਾਈਨਾਂ ਮੈਂ ਬੋਲਾਂ ਆਪਣੇ ਕਮਰਾ ਸਾਹਿਬ ਲਿਖਿਆ ਵੀ ਜੋਗੀ ਕਿਸ ਯੋਗ ਨੂੰ ਰਹੇ ਯੋਗ ਕਹਿੰਦੇ। ਅੱਜ ਵੀ ਉਹਨਾਂ ਦੀ ਔਲਾਦ ਵਾ ਜੋਗੀ ਸਿੱਧਾਂ ਦੀ ਔਲਾਦ ਵਾ ਭੇਖ ਜਿਹੜੇ ਜਿਵੇਂ ਬੀਬੀ ਜੀ ਸੁਣਾ ਕੇ ਗਏ ਨੇ। ਜੋਗੀ ਕਿਸ ਯੋਗ ਨੂੰ ਰਹੇ ਯੋਗ ਕਹਿੰਦੇ, ਉਸ ਬਾਰੇ ਜੋਗੀਆਂ ਕੁਝ ਵੀ ਜਾਣਿਆ ਨਾ, ਉਹ ਯੋਗ ਯੋਗ ਕਰਦੇ ਰਹੇ ਨਾ, ਕਿਸੇ ਜੋਗੇ ਸੁਪਨੇ ਵਿੱਚ ਵੀ ਯੋਗ ਨੂੰ ਮਾਣਿਆ ਨਾ। ਧਰਤੀ ਮਾਤਾ ਤੇ ਰਹੇ ਬੋਝ ਬਣ ਕੇ, ਅੱਜ ਵੀ ਆ ਧਰਤੀ ਮਾਤਾ ਤੇ ਰਹੇ ਬੋਝ ਬਣ ਕੇ, ਨਾ ਉਹ ਰਹੇ ਆਪਣੇ ਪਰਿਵਾਰ ਜੋਗੇ, ਅਸਾਰ ਕਹਿ ਕੇ ਸੰਸਾਰ ਸੀ ਛੱਡ ਬੈਠੇ, ਨਾ ਹੀ ਰਹੇ ਉਹ ਸਤ ਕਰਤਾਰ ਜੋਗੇ। ਬਈ ਸਿੱਧੀ ਸਿੱਧੀ ਕਰਦਿਆਂ ਕੁਝ ਨਾ ਸਿੱਧ ਕੀਤਾ, ਸਿੱਧੀ ਸਿੱਧੀ ਕਰਦਿਆਂ ਕੁਝ ਨਾ ਸਿੱਧ ਕੀਤਾ, ਸਿੱਧਾ ਨਹੀਂ ਸੀ ਸਿੱਧੀ ਦੀ ਸਾਰ ਕੋਈ, ਓਏ ਗ੍ਰਿਸਤ ਛੱਡ ਪਰਬਤੀ ਲਾਏ ਡੇਰੇ, ਨਾ ਹੀ ਪੱਲੇ ਸੀ ਚੱਜ ਆਚਾਰ ਕੋਈ। ਬਈ ਸਿੱਧੀ ਭਾਲਦਿਆਂ ਨੂੰ ਸਿੱਧਾ ਰਾਹ ਵਿਖਾਉਣ ਖਾਤਰ, ਸਿੱਧੀ ਭਾਲਦਿਆਂ ਨੂੰ ਸਿੱਧਾ ਰਾਹ ਵਿਖਾਉਣ ਖਾਤਰ ਸੁਰਤ ਸ਼ਬਦ ਦਾ ਦਿੱਤਾ ਗਿਆਨ ਸਿੱਧਾ, ਓਏ ਨਾਨਕ ਨਿਰੰਕਾਰੀ ਦੇ ਕਰ ਦੀਦਾਰ ਲੋਕੋ, ਕੀਤੀ ਨਾਨਕ ਦੀ ਵਡਿਆਈ ਪ੍ਰਵਾਨ ਸਿੱਧਾ, ਕੀਤਾ ਕਾਦਰ ਦਾ ਕਰੀਏ ਕਰੀਏ ਕਬੂਲ ਹਰਦਮ, ਕੀਤਾ ਕਾਦਰ ਦਾ ਕਰੀਏ ਕਬੂਲ ਹਰਦਮ, ਕਾਰਨ ਬਾਝ ਨਾ ਕੋਈ ਕਰਮ ਹੁੰਦਾ, ਉਹ ਅਸਲੀ ਧਰਮ ਨੂੰ ਅਸਲੋਂ ਭੁਲਾ ਬੈਠੇ, ਦਇਆ ਬਾਝ ਨਾ ਕਦੇ ਧਰਮ ਹੁੰਦਾ। ਪਰ ਇਹ ਨਹੀਂ ਮੰਨਦੇ, ਅੱਜ ਤੱਕ ਨਹੀਂ ਮੰਨਣ ਆਪਣੇ ਭਵਰਾ ਸਾਹਿਬ। ਆਖਰੀ ਦੋ ਪੰਕਤੀਆਂ ਨੇ ਬੇ ਮਾਰ ਮਕਾਉਂਦੇ ਰਹੇ ਮਾਝਵਾਂ ਦੇ ਨਾਂ ਹੇਠਾਂ, ਅੱਜ ਨੀ ਮਾਰਦੇ, ਦੱਸੋ ਕੀ ਕਰ ਰਹੇ ਅੱਜ? ਮਾਰ ਮਕਾਉਂਦੇ ਰਹੇ ਮਾਝਵਾਂ ਦੇ ਨਾਂ ਹੇਠਾਂ, ਰੱਬ ਦੀ ਰਈਅਤ ਦਾ ਰੱਜ ਘਾਣ ਕੀਤਾ, ਓਏ ਜੀਵਨ ਜੀਵਿਆ ਭੋਗਲ ਸ਼ੋਧੇ ਸ਼ੈਤਾਨ ਬਣ ਕੇ, ਇਨਸਾਨ ਹੋਣ ਤੇ ਕਦੇ ਨਾ ਮਾਣ ਕੀਤਾ, ਓਏ ਜੀਵਨ ਜੀਵਿਆ ਭੋਗਲ ਸ਼ੋਧੇ ਸ਼ੈਤਾਨ ਬਣ ਕੇ, ਇਨਸਾਨ ਹੋਣ ਤੇ ਕਦੇ ਨਾ ਮਾਣ ਕੀਤਾ, ਯਾਰੋ ਇਨਸਾਨ ਹੋਣ ਤੇ ਕਦੇ ਨਾ ਮਾਣ ਕੀਤਾ। ਭਵਰਾ ਸਾਹਿਬ ਇਹ ਸੱਚ ਹੈ ਚਿੱਟੇ ਦਿਨ ਵਰਗਾ ਕਿ ਇਹਨਾਂ ਨੇ ਇਨਸਾਨ ਹੋਣ ਤੇ ਕਦੇ ਮਾਣ ਨਹੀਂ ਕੀਤਾ, ਇਹਨਾਂ ਦੇ ਅੰਦਰ ਇਨਸਾਨ ਇਨਸਾਨੀਅਤ ਗਾਇਬ ਹੋ ਗਈ ਆ। ਜਦੋਂ ਇਨਸਾਨ ਵਿੱਚੋਂ ਇਨਸਾਨੀਅਤ ਗਾਇਬ ਹੋ ਜਾਏ, ਭਵਰਾ ਸਾਹਿਬ ਤੁਸੀਂ ਸਿਆਣੇ ਹੋ, ਉਦੋਂ ਉਹ ਇਨਸਾਨ ਨਹੀਂ ਰਹਿੰਦਾ, ਉਹ ਸ਼ੈਤਾਨ ਬਣ ਜਾਂਦਾ ਜਿਹੜਾ ਅੱਜ ਉੱਥੇ ਕੰਮ ਹੋ ਰਿਹਾ। ਇਸ ਕਰਕੇ ਇਹਨਾਂ ਨੂੰ ਸੱਚ ਰੂਪੀ ਦਵਾਈ ਪੀਣੀ ਪੈਣੀ ਆ, ਇਹ ਭੇਖ ਪਖੰਡ ਛੱਡਣਾ ਪੈਣਾ, ਜੇਕਰ ਮੁਲਕ ਦੇ ਵਿੱਚ ਵਿਕਾਸ ਕਰਨਾ, ਕੋਈ ਤਰੱਕੀ ਕਰਨੀ ਆ। ਸਹੀ ਗੱਲ ਹੈ ਨਾ ਜੀ, ਇਹ ਇਹਨਾਂ ਨੂੰ ਮੰਨਣਾ ਪੈਣਾ, ਅੱਜ ਮੰਨ ਜਾਣ, ਕੱਲ ਮੰਨ ਜਾਣ, ਪਰਸੋਂ ਮੰਨ ਜਾਣ, ਗੁਰੂ ਨਾਨਕ ਪਾਤਸ਼ਾਹ ਜੀ ਦਿੱਤੀ ਹੋਈ ਸੱਚ ਰੂਪੀ ਦਵਾਈ ਉਹ ਇਹਨਾਂ ਨੂੰ ਚਮਚਾ ਚਮਚਾ ਕਰਕੇ ਪੀਣੀ ਪੈਣੀ ਆ, ਨਹੀਂ ਤਾਂ ਮੁਲਕ ਦਾ ਹਾਲ ਅੱਗੇ ਇਦੋਂ ਵੀ ਬਦਤਰ ਹੋ ਜਾਏਗਾ। ਬਿਲਕੁਲ ਜੀ, ਤੁਸੀਂ ਰੋਜ਼ ਸੁਣਦੇ ਖਬਰਾਂ, ਤੁਸੀਂ ਮੀਡੀਆ ਵੀ, ਤੁਹਾਨੂੰ ਜ਼ਿਆਦਾ ਪਤਾ, ਮੈਨੂੰ ਪਤਾ ਆ, ਤੇ ਆਪਾਂ ਵੀ ਰੋਜ਼ ਸੁਣਦੇ ਹਾਂ ਵੀ ਸੱਚੇ ਪਾਤਸ਼ਾਹ ਮਿਹਰ ਕਰੀਏ ਕੀ ਹੋ ਰਿਹਾ। ਬਿਲਕੁਲ, ਇਹ ਇਸੇ ਕਰਕੇ ਹੋ ਰਿਹਾ ਕਿਉਂਕਿ ਇਹ ਸੱਚ ਨੂੰ ਪਿੱਠ ਦੇ ਬੈਠੇ ਆ, ਤੇ ਕੂੜ ਨੂੰ ਜੱਫੀ ਪਾ ਬੈਠੇ ਆ, ਭੇਖ ਪਖੰਡ ਨੂੰ ਜੱਫੀਆਂ ਪਾ ਕੇ ਬੈਠੇ ਨੇ, ਮਾਇਆ ਨੂੰ ਜੱਫੀਆਂ ਪਾ ਕੇ ਬੈਠੇ ਨੇ। ਬਿਲਕੁਲ ਸਹੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਵਰਾ ਸਾਹਿਬ, ਹਾਂਜੀ, ਇਹ ਸਨ ਸਾਡੇ ਅਗਰਦੇਵ ਭੋਗਲ ਜੀ, ਜਿਹਨਾਂ ਨੇ ਕਿ ਕੁਛ ਉਹ ਜੋ ਬੀਬੀ ਚਰਨ ਸਿਮਰਜੀਤ ਕੌਰ ਜੀ ਹੋਣਾਂ ਨੇ ਕਵਿਤਾ ਸੁਣਾਈ ਸੀਗੀ, ਉਸੇ ਨਾਲ ਹੀ ਜੋੜ ਕੇ ਇਹਨਾਂ ਨੇ ਵੀ ਇਹ ਸੁਣਾਈ ਹੈ। ਔਰ ਦੱਸਿਆ ਹੈ ਕਿ ਜਿਸ ਤਰ੍ਹਾਂ ਕਿ ਇੱਕ ਮੇਰੇ ਵੀਰ ਜੀ ਸ਼ਾਇਦ ਗੁਰੂ ਨਾਨਕ ਦੇਵ ਜੀ ਬਾਰੇ ਕੁਛ ਦੱਸਣ ਲੱਗੇ ਸਨ, ਅਤੇ ਉਹ ਹੀ ਚੀਜ਼ ਸਾਡੇ ਜੋ ਗੁਰਦੇਵ ਸਿੰਘ ਭੋਗਲ ਜੀ ਹੋਣਾਂ ਨੇ ਉਹਨਾਂ ਨੇ ਦੱਸ ਦਿੱਤੀ ਆ ਕਿ ਆਹ ਗੱਲ ਉਹ ਉਹਨਾਂ ਨੇ ਕਹਿਣੀ ਚਾਹੀ ਸੀ। ਹਾਂਜੀ, ਵੈਲਕਮ ਹੈ ਜੀ ਤੁਹਾਡਾ, ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ ਹੋ? ਆਪਣਾ ਪ੍ਰੋਗਰਾਮ ਜਦੋਂ ਸ਼ੁਰੂ ਕੀਤਾ ਸੀਗਾ ਨਾ, ਸੁਨਹਿਰੀ ਯਾਦਾਂ ਇਹਦਾ ਨਾਂ ਰੱਖਿਆ ਸੀਗਾ, ਉਹ ਆਪਣੇ ਟੌਪਿਕ ਜਿਹੜੇ ਸੀ ਉਹ ਆਪਾਂ ਉੱਥੋਂ ਪਾਸੇ ਹੋ ਕੇ ਹੋਰ ਪਾਸੇ ਕੋਲਰ ਜਿੱਦਾਂ ਕਹਿ ਲਓ ਤੁਰੇ ਜਾਂਦੇ ਸਾਰੇ, ਮੇਰਾ ਕਹਿ ਲਓ ਆਪਾਂ ਧਰਮ ਪੋਲੀਟਿਕਸ ਜੋ ਸਭ ਕੁਛ ਇਸ ਪ੍ਰੋਗਰਾਮ 'ਚ ਐਡ ਕਰੀ ਜਾ ਰਹੇ ਹਾਂ, ਅਤੇ ਜਿਹੜਾ ਕਿ
ਐਕਚੁਅਲੀ ਇਹਦਾ ਜ਼ਰੀਆ ਨਹੀਂ ਸੀਗਾ ਇਸ ਪ੍ਰੋਗਰਾਮ। ਹਾਂਜੀ ਹਾਂਜੀ, ਇਸ ਪ੍ਰੋਗਰਾਮ ਦਾ ਜ਼ਰੀਆ ਸੀ ਜਿੱਦਾਂ ਤੁਸੀਂ ਕਹਿੰਦੇ ਫੱਟੀ ਪੋਤ ਉਹ ਤੁਹਾਡੇ ਹੱਥ 'ਤੇ ਅਜੇ ਵੀ ਆ, ਸ਼ੁਰੂ 'ਚ ਤੁਸੀਂ ਫੱਟੀ ਦਾ ਜ਼ਿਕਰ ਕੀਤਾ ਸੀਗਾ, ਉਹ ਮੁੜ ਕੇ ਆਪਾਂ ਕਰ ਨਹੀਂ ਸਕੇ ਹੈ ਨਾ। ਅਤੇ ਆਪਣਾ ਮੇਨ ਮਕਸਦ ਤਾਂ ਇਹੋ ਸੀ ਆਪਣੇ ਪੁਰਾਣੀਆਂ ਯਾਦਾਂ ਮੰਨ ਲਓ ਬਚਪਨ ਦੀਆਂ, ਇਸ ਮੁਲਕ 'ਚ ਕਿੱਦਾਂ ਗੁਜ਼ਾਰੀਆਂ ਜਾਂ ਉੱਥੇ ਜਦੋਂ ਗਰੋ ਹੁੰਦੇ ਸੀ ਉਦੋਂ ਕੀ ਉਹ ਯਾਦਾਂ ਸਾਂਝੀਆਂ ਕਰਨੀਆਂ ਜੀ। ਠੀਕ ਹੈ, ਕਿੱਦਾਂ ਗੁੱਲੀ ਡੰਡਾ ਖੇਡਦੇ ਸੀ ਅਤੇ ਕਿੱਦਾਂ ਖੂਹਾਂ ਦੀਆਂ ਆਡਾਂ 'ਤੇ ਪਾਣੀ ਦੇ ਟਿੱਕਾਂ ਮਾਰਦੇ ਹੁੰਦੇ ਸੀ ਹੈ ਨਾ। ਹਾਂਜੀ, ਜੇ ਅਸਲੀ ਆਪਾਂ ਆਪਣੇ ਉਹ ਪੁਰਾਣੀਆਂ ਯਾਦਾਂ ਜਾਂ ਬ੍ਰੇਨ ਵਿੱਚ ਜਗਾਉਣੀਆਂ ਜਾਂ ਪੰਜਾਬ ਆਪਣਾ ਸਹੀ ਚੇਤੇ ਕਰਨਾ ਤਾਂ ਉਸ ਤਰੀਕੇ ਨਾਲ ਮੇਰਾ ਖਿਆਲ ਕਰੀਏ, ਨਾ ਕਿ ਧਰਮਾਂ ਦੀਆਂ ਬਹਿਸਾਂ ਵਿੱਚ ਪੈ ਕੇ ਜਾਂ ਪੋਲੀਟਿਕਸ ਪੈ ਕੇ ਜਾਂ ਇੱਕ ਦੂਜੇ ਦੀਆਂ ਲੜਾਈਆਂ ਜਾਂ ਇਹ ਤਾਂ ਸ਼ੁਰੂ ਤੋਂ ਚੱਲਦੀਆਂ ਚੱਲਦਾ ਆ ਰਿਹਾ ਔਰ ਚੱਲੀ ਵੀ ਜਾਣਾ ਇਹ ਖਤਮ ਨਹੀਂ ਹੋਣਾ। ਹਾਂਜੀ ਹਾਂਜੀ, ਜਿਹੜਾ ਆਪਣਾ ਪ੍ਰੋਗਰਾਮ ਹੈ ਬੇਸਿਕਲੀ ਦਾ ਮੇਰਾ ਖਿਆਲ ਬੈਟਰ ਹੈ ਜੇ ਆਪਾਂ ਉਹਦੇ 'ਤੇ ਮਿਹਰਬਾਨੀ ਕਰਕੇ ਸਾਰੇ ਕੋਈ ਖੁਸ਼ੀ ਆਏ ਜਾਂ ਉੱਦਾਂ ਤਮੰਨਾ ਆਈਆਂ ਉੱਦਾਂ ਦੀਆਂ ਗੱਲਾਂ ਲਿਆਈਏ ਜਿੰਨਾ ਕਿ ਤੁਹਾਡੇ ਦਿਲ 'ਚ ਉਤਸ਼ਾਹ ਉੱਠੇ, ਹਾਂ ਵੀ ਸਾਡਾ ਪੰਜਾਬ ਇੱਦਾਂ ਜਾਂ ਅਸੀਂ ਇੱਦਾਂ ਅਸੀਂ ਪੰਜਾਬੀ ਜਾਂ ਕੋਈ ਸਾਰੇ ਆਪਾਂ ਐਂਡ ਦੇ ਉੱਤੇ ਇਨਸਾਨ ਇਨਸਾਨ ਇਨਸਾਨੀਅਤ ਦੇ ਬੇਸ 'ਤੇ ਆਪਾਂ ਸਾਰੇ ਗੱਲ ਕਰੀਏ ਅਤੇ ਉਹ ਮੇਰਾ ਖਿਆਲ ਪ੍ਰੋਗਰਾਮ ਹੋਰ ਥੋੜ੍ਹਾ ਰੰਗੀਲਾ ਬਣ ਜਾਊ ਆਪਣਾ। ਬਾਕੀ ਜਿਹੜਾ ਤੁਸੀਂ ਸ਼ਟਾਲੇ ਦੀ ਗੱਲ ਕਰਦੇ ਸੀਗੇ ਉਹ ਇੰਡੀਆ 'ਚ ਤੁਹਾਨੂੰ ਪਤਾ ਹੀ ਹੈ ਕਿੱਦਾਂ ਸਿਆਲ ਨੂੰ ਉਗਦਾ ਹੁੰਦਾ, ਪੱਠੇ ਪਾਉਂਦੇ ਹੁੰਦੇ ਸੀਗੇ। ਜਿਹੜਾ ਤੁਸੀਂ ਕਹਿੰਦੇ ਆ ਇੱਕ ਆ ਜਿਹੜੀ ਆਪਣੇ ਮੇਥੀ ਆਪਾਂ ਯੂਜ ਕਰੀ ਦੀ ਆ, ਮੇਰਾ ਖਿਆਲ ਇਹ ਵੀ ਸ਼ਟਾਲੇ ਦੀ ਫੈਮਿਲੀ 'ਚੋਂ ਆ ਜਾਂਦੀ ਆ ਹਨਾ, ਜਿੱਦਾਂ ਆਪਾਂ ਇਹਨੂੰ ਬੀਜ ਲੈਂਦੇ ਉਹ ਤੋਂ ਕੱਟ ਲੈਂਦੇ ਫਿਰ ਉੱਗੀ ਆਉਂਦੀ ਆ। ਇਹ ਆਪਣੇ ਜਿਹੜਾ ਕਿ ਜਿਹੜੇ ਪੱਠੇ ਹੈਗੇ ਆ ਉਹਨਾਂ ਦੇ ਕੰਮ ਆਉਂਦੇ ਆਪਣੇ ਡੰਗਰਾਂ ਦੇ ਜਾਂ ਕਹਿ ਲਓ ਜਾਂ ਅਤੇ ਪਸ਼ੂਆਂ ਦੇ, ਅਤੇ ਇਹ ਆਪਣੇ ਵੈਜੀਟੇਬਲ ਦੀ ਫੈਮਿਲੀ 'ਚ ਆ ਜਾਂਦੀ ਆ। ਇਹ ਇੱਕ ਸ਼ਟਾਲੇ ਦੀ ਫੈਮਿਲੀ 'ਚੋਂ ਆ ਮੇਥੀ ਜਿਹੜੀ ਆ। ਇੱਦਾਂ ਇੱਕ ਸੇਂਜੀ ਹੁੰਦੀ ਸੀ ਭੰਵਰਾ ਸਾਹਿਬ, ਉਹ ਸੇਂਜੀ ਜਿਹੜੀ ਉਹ ਰਿਪੀਟ ਨਹੀਂ ਕਰਦੀ ਹੁੰਦੀ ਸੀ, ਉਹ ਗਰੋ ਹੋਈ ਜਾਂਦੀ ਸੀ ਕਾਫੀ ਟੋਲ, 3-4 ਫੁੱਟ ਉੱਚੀ ਹੋ ਜਾਂਦੀ ਸੀ, ਫਿਰ ਉੱਤੇ ਫਿਰ ਨਿਸਰ ਜਾਂਦੀ ਹੁੰਦੀ ਉਹਦੇ ਉੱਤੇ, ਫਿਰ ਉਦੋਂ ਜਿਹੜਾ ਉਹਦੇ ਵਿੱਚੋਂ ਉਹ ਮਹਿਕ ਦੀਆਂ ਲਾਫਟਾਂ ਆਉਂਦੀਆਂ ਹੈ ਨਾ ਮੇਥਿਆਂ, ਉਹ ਪੁੱਛੋ ਕੁਛ ਨਾ ਕਿੰਨਾ ਸਾਰਾ ਖੇਤ ਮਹਿਕਦਾ ਹੁੰਦਾ ਸੀ। ਉਹ ਚੀਜ਼ਾਂ ਤਾਂ ਹੁਣ ਪੰਜਾਬ 'ਚੋਂ ਮੇਰਾ ਖਿਆਲ ਗਾਇਬ ਹੀ ਹੋ ਗਈਆਂ, ਇੱਦਾਂ ਦੀਆਂ ਫਸਲ ਬਾੜੀਆਂ ਹੋਰ ਟਾਈਪ ਦੀਆਂ ਟਾਈਮ ਦੇ ਨਾਲ ਚੱਲ ਪਈਆਂ ਹੋਣ ਅਤੇ ਟਾਈਮ ਟਾਈਮ ਨਾਲ ਚੀਜ਼ਾਂ ਬਦਲ ਗਈਆਂ, ਪਰ ਇਹ ਅਸਲੀ ਆਪਣੀਆਂ ਪੁਰਾਣੀਆਂ ਯਾਦਾਂ ਆ ਭੰਵਰਾ ਸਾਹਿਬ। ਬਿਲਕੁਲ ਜੀ, ਸਹੀ ਗੱਲ, ਫਸਲ ਬਾੜੀਆਂ ਜਾਂ ਖੂਹਾਂ ਖੱਤਿਆਂ ਦੀਆਂ, ਅਤੇ ਆਪਾਂ ਇਹਨੂੰ ਹੋਰ ਪ੍ਰੋਗਰਾਮ ਨੂੰ ਸੋਹਣਾ ਬਣਾਈਏ ਇੱਦਾਂ ਦੀਆਂ ਗੱਲਾਂ। ਥੈਂਕ ਯੂ ਭੰਵਰਾ ਸਾਹਿਬ, ਥੈਂਕ ਯੂ ਤੁਹਾਡਾ ਬਹੁਤ ਬਹੁਤ। ਇਹ ਸਨ ਸਾਡੇ ਵੀਰ ਰਵਿੰਦਰ ਬੈਂਸ ਜੀ, ਔਰ ਇਹਨਾਂ ਨੇ ਬਿਲਕੁਲ ਸੋਲਾਂ ਨੇ ਸੱਚ ਗੱਲ ਕਹੀ ਹੈ ਕਿ ਆਪਾਂ ਜੋ ਇਹ ਸੁਨਹਿਰੀ ਯਾਦਾਂ ਦਾ ਪ੍ਰੋਗਰਾਮ ਹੈ ਇਸ ਤੋਂ ਨਿਕਲ ਕੇ ਪੋਲੀਟਿਕਸ ਵੱਲ ਜਾ ਰਹੇ ਹਾਂ ਅਤੇ ਮਜ਼ਹਬਾਂ ਵੱਲ ਜਾ ਰਹੇ ਹਾਂ, ਔਰ ਮੈਂ ਇਹ ਕਿਸੇ ਦੀ ਕੌਲ ਜਾਂ ਕਿਸੇ ਦਿਲ ਨਹੀਂ ਦਿਖਾਉਣਾ ਚਾਹੁੰਦਾ ਕਹਿ ਕੇ ਕਿ ਇਹੋ ਜਿਹੇ ਟੋਪਿਕ ਅਤੇ ਇਸ ਵੇਸ ਵਿੱਚ ਤੁਸੀਂ ਇਹੋ ਜਿਹੀ ਗੱਲ ਨਾ ਕਰਿਆ ਕਰੋ, ਕਿਉਂਕਿ ਮੈਂ ਹਰੇਕ ਦੀ ਗੱਲ ਸੁਣਦਾ ਹਾਂ ਔਰ ਮੈਨੂੰ ਇਹ ਆਸ ਹੁੰਦੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਜਿਹੜੇ ਸੁਨਹਿਰੀ ਯਾਦਾਂ ਦੇ ਪ੍ਰੋਗਰਾਮ ਵੱਲ ਆਉਣਗੇ। ਪਰ ਫਿਰ ਵੀ ਜਦੋਂ ਕੋਈ ਜਿਸ ਤਰ੍ਹਾਂ ਕਿ ਭੋਗਲ ਹੋਣੀ ਆ ਇਹਨਾਂ ਨੇ ਗੁਰੂਆਂ ਦੀ ਗੱਲ ਕੀਤੀ। ਔਰ ਹੈਲੋ ਜੀ, ਗੁੱਡ ਆਫਟਰਨੂਨ ਔਰ ਵੈਲਕਮ ਹੈ ਤੁਹਾਡਾ ਕਾਂਸੀ ਟੀਵੀ 'ਤੇ, ਤੁਸੀਂ ਕਿੱਥੋਂ ਬੋਲਦੇ ਔਰ ਕੌਣ ਬੋਲ ਰਿਹਾ? ਹਾਂਜੀ, ਮੇਰਾ ਨਾਮ ਰਵਿੰਦਰ ਕੌਰ ਹੈਗੀ ਆ ਤੇ ਮੈਂ ਜਿਹੜੀ ਕਵਿਤਾ ਸੁਣਾਉਣੀ ਚਾਹੁੰਦੀ ਹਾਂ ਇਹ ਮੇਰੇ ਪਿਤਾ ਜੀ ਦੀ ਲਿਖੀ ਹੋਈ ਆ, ਜਿਹੜੇ ਦੀਪ ਸਿੰਘ ਢਿੱਲੋਂ ਦੀਪ ਅਫਰੀਕਾ ਤੋਂ ਸੀਗੇ, ਤੇ ਮੈਂ ਚਾਹੁੰਦੀ ਹਾਂ ਕਿ ਇਹ ਮੈਂ ਤੁਹਾਨੂੰ ਸੁਣਾਵਾਂ। ਹਾਂਜੀ ਬਿਲਕੁਲ ਜੀ, ਸੁਣਾਓ। ਓਕੇ ਜੀ, ਸੁਣਾਓ। ਅੱਛਾ ਜੀ, ਅਸੀਂ ਤੇ ਗੁਰੂ ਨਾਨਕ, ਮੈਂ ਸਿੱਖ ਤੇ ਹਾਂ ਗੁਰੂ ਨਾਨਕ ਦਾ, ਪਰ ਸਿੱਖਿਆ ਉਹਨਾਂ ਦੀ ਤਾਰੀ ਨਹੀਂ। ਮੈਂ ਸਿੱਖ ਤੇ ਹਾਂ ਗੁਰੂ ਨਾਨਕ ਦਾ, ਪਰ ਸਿੱਖਿਆ ਉਹਨਾਂ ਦੀ ਤਾਰੀ ਨਹੀਂ। ਮੇਰਾ ਦਿਲ ਤੇ ਉਹਦਾ ਪੁਜਾਰੀ ਹੈ, ਪਰ ਆਤਮਾ ਮੇਰੀ ਪੁਜਾਰੀ ਨਹੀਂ। ਮੈਂ ਨਾਂ ਤੇ ਉਹਦਾ ਚਿਤਾਉਂਦਾ ਹਾਂ, ਪਰ ਅਸਲੀ ਗੱਲ ਚਿਤਾਰੀ ਨਹੀਂ। ਨੈਣਾਂ ਦੇ ਅੰਦਰ ਝੁੰਮਣ ਉਹ, ਪਰ ਨੈਣਾਂ ਨਾਮ ਖੁਮਾਰੀ ਨਹੀਂ। ਉਹ ਮੰਜ਼ਿਲ ਅਸਾਂ ਨੂੰ ਮਿਲ ਗਈ ਸੀ, ਪਰ ਖੋਟਾ ਅਸਾਂ ਹੈ ਪੰਧ ਕੀਤਾ। ਕਹਿ ਤੋਰ ਤਾਂ ਸਾਨੂੰ ਮਿਲਿਆ ਸੀ, ਪਰ ਅੰਦਰਾਂ ਦੇ ਵਿੱਚ ਬੰਦ ਕੀਤਾ। ਜੋ ਜੋਤ ਉਹਨਾਂ ਨੇ ਬਖਸ਼ੀ ਸੀ, ਜੇ ਜਗ ਦੇ ਵਿੱਚ ਜਗਾ ਦਿੰਦੇ, ਸੱਚ ਕਹਿੰਦਾ ਹਰ ਇੱਕ ਬੰਦੇ ਨੂੰ।
ਅਸੀਂ ਭਾਂਬੜ ਉਹਦਾ ਬਣਾ ਦਿੰਦੇ ਜੋ ਬਖਸ਼ਿਆ ਸਾਗਰ ਬਾਣੀ ਦਾ ਜੇ ਬੂੰਦ ਵੀ ਉਹਦੀ ਸੁਹਾ ਦਿੰਦੇ ਤੇ ਜਮਨਾ ਗੰਗਾ ਜਮ ਜਮ ਕੇ ਕੋਹਤੂਰ ਵੀ ਉਹਦੀ ਪੁਲਾ ਦਿੰਦੇ ਅੱਜ ਪੂਜੀ ਦਾਲ ਦੇ ਪਰਦੇ ਵਿੱਚ ਜੋ ਕੌਡੇ ਰਾਖਸ਼ ਖਾਂਦੇ ਨੇ ਜੋ ਮਲਕ ਭਾਗੋ ਦੇ ਸਮੁੰਦਰ ਬੰਦਿਆਂ ਦੀ ਰੱਤ ਪੀ ਜਾਂਦੇ ਨੇ ਜੋ ਸੱਜਣ ਚੋਰ ਤੇ ਠੱਗ ਬਣ ਕੇ ਅਕਲਾਂ ਨੂੰ ਸੰਨਾ ਲਾਉਂਦੇ ਨੇ ਜੋ ਪਹਿਨ ਕੇ ਚੋਲਾ ਬਾਬਰ ਦਾ ਚੁੱਪ ਚਾਪ ਪੈ ਪੱਠੂ ਪਾਉਂਦੇ ਨੇ ਗੁਰੂ ਨਾਨਕ ਮੇਰੇ ਪਿਆਰੇ ਨੇ ਇਹਨਾਂ ਦੀ ਅਲਖ ਮੁਕਾਈ ਸੀ ਅਫਸੋਸ ਕਿਸੇ ਨੂੰ ਦੱਸੀ ਨਹੀਂ ਜੋ ਸਤਿਗੁਰ ਜੋਤ ਜਗਾਈ ਜੇ ਸਿੱਖਿਆ ਹੈ ਤੂੰ ਗੁਰੂ ਨਾਨਕ ਦਾ ਫਿਰ ਝੰਡਾ ਚਾਹ ਗੁਰੂ ਨਾਨਕ ਦਾ ਦੁਨੀਆਂ ਦੇ ਹਰ ਇੱਕ ਬੰਦੇ ਨੂੰ ਦਿਲਦਾਰ ਬਣਾ ਗੁਰੂ ਨਾਨਕ ਦਾ ਜੇ ਇੰਨਾ ਵੀ ਜੇ ਅਮਨ ਸੱਚਾਈ ਚਾਹੁੰਦਾ ਹੈ ਫਿਰ ਦਿਲ ਦਿਖਲਾ ਗੁਰੂ ਨਾਨਕ ਦਾ ਦੁਨੀਆਂ ਦੇ ਹਰ ਇੱਕ ਬੰਦੇ ਨੂੰ ਦਿਲਦਾਰ ਬਣਾ ਗੁਰੂ ਨਾਨਕ ਦਾ ਜੇ ਇੰਨਾ ਵੀ ਨਹੀਂ ਕਰ ਸਕਦਾ ਫਿਰ ਸਬਰ ਬੜਾ ਹੀ ਬੰਦਾ ਹੈ ਉਹ ਸਤਿਗੁਰ ਤੇਰਾ ਕਾਹਦਾ ਹੈ ਤੇ ਕਾਹਦਾ ਉਸਦਾ ਬੰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ एहसन बीबी जी जना ने गुरुओं बारे एक कविता सुनाई और मेरी वीरों भैनों भराओ दोस्तों मित्रों गुजारिश है तुहाडे सारे अगे कि आपां जो अपने सुनहरी यादां दे प्रोग्राम दे नाल लिंक्ड गल्लां करिया करिए क्योंकि आपां काफ़ी किसे वेले इस टॉपिक तो अगे पिछे हो जाने हाँ कसूर तो मेरा अपना ही है क्योंकि मैं जदों भी प्रोग्राम स्टार्ट करदा हाँ ਤਾਂ ਮੈਨੂੰ ਹੁੰਦਾ ਹੈ ਕਿ ਜੋ ਆਪਣੇ ਕੋਈ ਦਿਨ ਸੁੱਧ ਹੁੰਦਾ ਉਸ ਬਾਰੇ ਕੋਈ ਨਾ ਕੋਈ ਗੱਲ ਵਧਾਈਆਂ ਦਿੱਤੀਆਂ ਜਾਣ ਜਾਂ ਕੀਤਾ ਜਾਵੇ ਤਾਂ ਫਿਰ ਉਸੇ ਨਾਲ ਹੀ ਟੋਪਿਕ ਸ਼ੁਰੂ ਹੋ ਜਾਂਦਾ ਹੈ ਅਤੇ ਉਹਦੇ ਉਸੇ ਇਸ ਤਰ੍ਹਾਂ ਹੀ ਚੱਲਦਾ ਰਹਿੰਦਾ ਹੈ ਤਾਂ ਚਲੋ ਕੋਈ ਨਹੀਂ ਫਿਰ ਵੀ ਆਪਾਂ ਕਿਸੇ ਦਾ ਕੋਈ ਨੁਕਸਾਨ ਨਹੀਂ ਕਰਦੇ ਇਹ ਵੀ ਇੱਕ ਜੋ ਅਗਰ ਤੁਸੀਂ ਲਾਈਕ ਕਰਦੇ ਹੋ ਔਰ ਇਸ ਪ੍ਰੋਗਰਾਮ ਦੇ ਵਿੱਚ ਇਹ ਗੱਲਾਂ ਸੁਣਨੀਆਂ ਚਾਹੁੰਦੇ ਹੋ ਤਾਂ ਮੈਨੂੰ ਕੋਈ ਜ਼ਿਆਦਾ ਇਤਰਾਜ਼ ਨਹੀਂ ਪਰ ਮੈਂ ਚਾਹੁੰਦਾ ਹਾਂ ਕਿ ਆਪਾਂ ਹਮੇਸ਼ਾ ਹੀ ਸੁਨਹਿਰੀ ਯਾਦਾਂ ਬਾਰੇ ਕੁਛ ਨਾ ਕੁਛ ਯਾਦਾਂ ਬਾਰੇ ਕੁਛ ਨਾ ਕੁਛ ਗੱਲਬਾਤ ਕਰਿਆ ਕਰੀਏ ਔਰ ਤਾਂ ਕਿ ਆਪਣੇ ਜੋ ਹੋਰ ਵੀਰ ਭੈਣ ਭਰਾ ਹਨ ਉਹਨਾਂ ਨੂੰ ਵੀ ਆਪਣੀਆਂ ਸੁਨਹਿਰੀ ਯਾਦਾਂ ਚੇਤੇ ਆਉਣ ਅਤੇ ਉਹ ਆਪਣੀਆਂ ਵੀ ਸੁਣਾਉਣ ਅਤੇ ਇਸ ਨਾਲ ਇੱਕ ਗੱਲ ਹੋਰ ਵੀ ਹੋ ਜਾਂਦੀ ਹੈ ਕਿ ਕਿਸੇ ਵੇਲੇ ਬੱਚਿਆਂ ਨੂੰ ਵੀ ਕਈ ਗੱਲਾਂ ਅਗਰ ਛੇਤੀ ਕੀਤੇ ਉਹ ਸਕੂਲੇ ਹੁੰਦੇ ਜਾਂ ਫਿਰ ਉਹਨਾਂ ਨੇ ਪ੍ਰੋਗਰਾਮ ਰਿਕਾਰਡ ਕੀਤਾ ਹੁੰਦਾ ਜਾਂ ਫਿਰ ਯੂਟਿਊਬ 'ਤੇ ਪ੍ਰੋਗਰਾਮ ਸੁਣਦੇ ਹਨ ਅਤੇ ਉਹਨਾਂ ਨੂੰ ਵੀ ਕੁਛ ਨਾ ਕੁਛ ਇਹ ਤੋਂ ਮਿਲਦਾ ਹੈ ਕਿ ਜਦੋਂ ਆਪਾਂ ਕਿ ਪੁਰਾਣੀਆਂ ਸੁਨਹਿਰੀ ਯਾਦਾਂ ਬਾਰੇ ਗੱਲਾਂ ਕਰਦੇ ਹਾਂ ਕਿ ਸਾਡੇ ਪਿੰਡਾਂ ਵਿੱਚ ਕੀ ਹੁੰਦਾ ਸੀਗਾ ਸਾਡੇ ਪਾਸ ਦੇ ਵਿੱਚ ਕੀ ਹੋਇਆ ਜਾਂ ਕਿੱਦਾਂ ਅਤੇ ਹੁਣ ਟਾਈਮ ਕੁਛ ਤਕਰੀਬਨ 3 ਮਿੰਟ ਰਹਿੰਦੇ ਹਨ ਔਰ ਇਸ ਦੇ ਵਿੱਚ ਅਗਰ ਹੋ ਸਕੇ ਤਾਂ ਇੱਕ ਅੱਧੀ ਕਾਲ ਆਪਾਂ ਹੋਰ ਲੈ ਲੈਂਦੇ ਹਾਂ ਅਤੇ ਬਾਕੀ ਆਪਾਂ ਇਸ ਪ੍ਰੋਗਰਾਮ ਨੂੰ ਕੁਛ ਮਿੰਟਾਂ ਦੇ ਵਿੱਚ 2 ਕੁ ਮਿੰਟਾਂ ਦੇ ਵਿੱਚ ਰੈਪ ਅਪ ਕਰ ਦੇਵਾਂਗੇ ਹੈਲੋ ਜੀ ਵੈਲਕਮ ਹੈ ਤੁਹਾਡਾ ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ ਹੋ ਹੈਲੋ ਜੀ ਮੈਂ ਸਰਵਣ ਬੋਲਦਾ ਜੀ ਸਾਊਥ ਹਾਲ ਤੋਂ ਹਾਂਜੀ ਸਰਵਣ ਜੀ ਸਾਊਥ ਹਾਲ ਵਾਲਿਓ ਸੁਣਾਓ ਕੀ ਹਾਲ ਚਾਲ ਠੀਕ ਹੋ ਤੁਹਾਡੀ ਮਿਹਰਬਾਨੀ ਜੀ ਬਹੁਤ ਸੋਹਣਾ ਤੁਹਾਡਾ ਪ੍ਰੋਗਰਾਮ ਚੱਲ ਰਿਹਾ ਹਾਂਜੀ ਵੀਰ ਜੀ ਆਪਣੇ ਕੋਲ 2 ਮਿੰਟ ਆ ਤੁਸੀਂ ਗੱਲ ਜਿਹੜੀ ਵੀ ਕਰਨੀ ਨੇ 2 ਮਿੰਟਾਂ ਦੇ ਵਿੱਚ ਕਰੋ ਹਾਂਜੀ ਇਹ 2007 ਦੀ ਗੱਲ ਹੋਇਆ ਜੀ ਅੱਛਾ ਜੀ ਮੈਨੂੰ ਮੈਂ ਬਾਹਰ ਗੱਡੀ ਬਣਾ ਰਿਹਾ ਸੀਗਾ ਹਾਂਜੀ ਤੇ ਮੈਨੂੰ ਕਿਸੇ ਦਾ ਫੋਨ ਆ ਗਿਆ ਕਿ ਗੁਰਦੁਆਰਾ ਖੁੱਲਿਆ ਉੱਥੇ ਆਓ ਜਲਦੀ ਜਲਦੀ ਰਾਣੀ ਆ ਰਹੀ ਆ ਅੱਛਾ ਜੀ ਹਾਂਜੀ ਮੈਂ ਤਾਂ ਹੱਥ ਲਿਬੜਿਓ ਸੀ ਤੇ ਮੈਂ ਦਵਾ ਹੱਥ ਧੋਤੇ ਦਵਾ ਕੋਟ ਪੈਂਟ ਪਾ ਕੇ ਤੇ ਦਵਾ ਗੱਡੀ ਚੱਕ ਕੇ ਚਲਾ ਗਿਆ ਅੱਛਾ ਜੀ ਜਦ ਮੈਂ ਉੱਥੇ ਪਾਰਕ ਕਰਕੇ ਦੇਖਿਆ ਤਾਂ ਉੱਥੇ ਇੰਨੀ ਰੌਣਕ ਹੈ ਹੀ ਨਹੀਂ ਸੀ ਅੱਛਾ ਤੇ ਜਦ ਮੈਂ ਦੇਖਿਆ ਇੱਥੇ ਕਹਿੰਦੇ ਰਾਣੀ ਆਈ ਹੋਈ ਆ ਮੈਂ ਕਿਹਾ ਲਾਲ ਕਾਰਪੇਟ ਚਾਹੀਦਾ ਉਹਦੇ ਵਾਸਤੇ ਫਿਰ ਤੇ ਉਹ ਕਹਿਣ ਲੱਗੇ ਆ ਕਿ ਪਤਾ ਨਹੀਂ ਕੋਈ ਆ ਰਿਹਾ ਆ ਜਦ ਦੇਖਿਆ ਤਾਂ 5-10 ਬੰਦੇ ਵਿੱਚ ਟੋਨੀ ਬਲੇਅਰ ਆ ਰਿਹਾ 2007 ਦੀ ਗੱਲ ਸੀ ਇਹ ਅੱਛਾ ਜੀ ਤੇ ਇਰਾਕ ਤੋਂ ਆਇਆ ਸੀ ਉਹ ਅੱਛਾ ਜੀ ਇੱਥੇ ਤੇ ਉਹ ਆਇਆ ਤੇ ਮੈਂ ਦੇਖਿਆ ਵੀ ਇੱਥੇ ਤਾਂ ਉਹਨੂੰ ਵੈਲਕਮ ਕਰਨੇ ਕੋਈ ਹੈ ਨਹੀਂ ਤੇ ਉੱਥੇ 2 ਕੁੜੀਆਂ 2-3 ਛੋਟੇ ਨਿਆਣੇ ਫੁੱਲ ਲੈ ਕੇ ਖੜੇ ਸੀ ਅੱਛਾ ਜੀ ਮੈਂ ਉਹਨਾਂ ਨੂੰ ਕਿਹਾ ਕਿ ਇੱਦਾਂ ਕਰੋ ਤੁਸੀਂ 2 ਕੁੜੀਆਂ ਇੱਧਰ ਖੜਦੇ 1 ਕੁੜੀਆਂ ਇੱਧਰ ਫੁੱਲ ਲੈ ਕੇ ਤੇ ਨਿਆਣੇ ਉੱਪਰ ਖੜਦੇ ਮੈਂ ਇੱਥੇ ਖੜ ਜਾਂਦਾ ਵੈਲਕਮ ਕਰਦੇ ਇੱਥੇ ਕੋਈ ਹੈ ਨਹੀਂ ਉਹਨੂੰ ਉਹ ਅਰਲੀ ਆ ਗਿਆ ਅੱਛਾ ਜੀ
ਸਮੇਂ ਤੋਂ ਪਹਿਲਾਂ ਆ ਗਿਆ ਕਿਉਂਕਿ ਮੈਨੇਜਮੈਂਟ ਜਿਹੜੀ ਸੀ ਉਹਨਾਂ ਦੇ ਪਾਣੀ ਭਰਿਆ ਅੱਧੇ ਘੰਟੇ ਬਾਅਦ ਆਊਗਾ ਤਾਂ ਫਿਰ ਮੈਂ ਕੀ ਕੀਤਾ ਮੈਂ ਉਹਨਾਂ ਨਾਲ ਹੱਥ ਮਿਲਾਇਆ ਤੇ ਕੁੜੀਆਂ ਨੇ ਉਹਨਾਂ ਨੂੰ ਫੁੱਲ ਦਿੱਤੇ ਤੇ ਉਹਨੂੰ ਅੰਦਰ ਲੈ ਆਂਦਾ ਫਿਰ ਜਦ ਅੰਦਰ ਗਏ ਤਾਂ ਫਿਰ ਪਤਾ ਲੱਗਾ ਵੀ ਟੋਨੀ ਬਲੇਅਰ ਦਾ ਪ੍ਰਾਈਮ ਮਿਨਿਸਟਰ ਅੰਦਰ ਆ ਗਿਆ ਫਿਰ ਮੈਨੇਜਮੈਂਟ ਲੈ ਗਏ ਉਹਨੂੰ ਥੱਲੇ ਦਿਖਾ ਲੈਣ ਵਾਸਤੇ ਓਕੇ ਜੀ ਸਤਿ ਸ਼੍ਰੀ ਅਕਾਲ ਜੀ ਹੁਣ ਥੈਂਕ ਯੂ ਵੈਰੀ ਮੱਚ ਕੁਛ ਟਾਈਮ ਸਾਡਾ ਤਕਰੀਬਨ 40 ਕੁ ਸੈਕਿੰਡ ਦਾ ਰਹਿੰਦਾ ਹੈ ਜਿਹਨਾਂ ਜਿਹਨਾਂ ਨੇ ਕਾਲਸ ਕੀਤੀਆਂ ਹਨ ਉਹਨਾਂ ਸਾਰਿਆਂ ਦਾ ਧੰਨਵਾਦ ਆਪੋ ਆਪਣਾ ਰੱਖਣਾ ਖਿਆਲ ਔਰ ਫਿਰ ਆਪ ਮੇਰੀ ਔਰ ਤੁਹਾਡੀ ਮੁਲਾਕਾਤ ਹੋਵੇਗੀ ਅਗਲੇ ਹਫ਼ਤੇ ਫਿਰ 4 ਤੋਂ ਲੈ ਕੇ 5 ਵਜੇ ਤੱਕ ਅਤੇ ਇਸ ਦੇ ਵਿੱਚ ਸੋਸ਼ਲ ਡਿਸਟੈਂਸ ਰੱਖਣਾ ਕਿਉਂਕਿ ਐਟ ਦਾ ਮੋਮੈਂਟ ਕੋਵਿਡ ਦਾ ਦੌਰ ਫਿਰ ਕਾਫੀ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਹੈ ਔਰ ਇਸ ਤੋਂ ਬਚੋ ਜਿੰਨਾ ਵੀ ਪਚ ਹੁੰਦਾ ਹੈ ਔਰ ਭਾਵੇਂ ਉੱਦਾਂ ਤੁਸੀਂ ਦੋਵੇਂ ਵੈਕਸੀਨ ਲੱਗੇ ਵੀ ਹਨ ਤਾਂ ਫਿਰ ਵੀ ਇਸ ਦਾ ਥੋੜ੍ਹਾ ਜਿਹਾ ਪਰਹੇਜ਼ ਰੱਖੋ ਤਾਂ ਕਿ ਤੁਹਾਨੂੰ ਕੋਈ ਤਕਲੀਫ ਨਾ ਆਵੇ ਓਕੇ ਜੀ ਚੰਗਾ ਜੀ ਸਤਿ ਸ਼੍ਰੀ ਅਕਾਲ ਫਿਰ ਮਿਲਦੇ ਹਾਂ ਅਗਲੇ ਹਫ਼ਤੇ ਬਾਏ ਫੋਰ ਐਵਰੀਬਡੀ